देख रहे हो जस टीवी, मैं के पी सिंह तुहाडा स्वागत करता। टू द पॉइंट विच गल होवे कि उन्हां रैलियां थी जिन्हां रैलियां ने पंजाब ते ऐतवार नूं अपने पासे ला दिता, पर पंजाब दे इस ऐतवार ते विचाले कोटपुरा तो बरगाड़ी तक एक रोस मार्च गया। वो रोस मार्च का काफिला इन्ना वड्डा सी कि सियासत नूं समझ नहीं आ रही सी इह हो किवें किया, पर इह होया। सवाल यह हैगा, रैलियां तो मुकियां, रैलियां चो की निकलेगा यह सवाल पूरे पंजाब दे अगे पिया, ते शायद उन्हां रैलियां चो कुछ नहीं निकलेगा क्योंकि मिशन 2019 दी तैयारी है। बरगाड़ी चो की निकलेगा सवाल बहुत महत्वपूर्ण है, असं एक सवाल पूछांगे बरगाड़ी तो अगे की। बरगाड़ी का दबाव काम आएगा कि नहीं आएगा? अज बहस जिन्हें बिंदुओं से कर रहे तो दस दिए बहस इस करके कर रहे हैं टू द पॉइंट विच कि बरगाड़ी मार्च के विचाले सरकार को कार्रवाई लिए 15 दिन का अल्टीमेटम दिता गया, चेतावनी दी गई है 15 दिन में कार्रवाई करो नहीं तो अगली रणनीति उलीकी जाएगी, अगला प्रोग्राम तैयार किया जाएगा। कोटपुरा तो बरगाड़ी तक रोस मार्च में शामिल हुए लखां लोग जिन्हों का काफिला सारे समूह पंजाबियों ने देखा, आप आगुआ सने पंथ दर्दियों का वड्डा काफिला बरगाड़ी पहुंचा। 130 दिन तो वह समय तो बरगाड़ी च इंसाफ मोर्चा लग्या होया, सिख संगत ते धार्मिक जथेबंदियां इंसाफ की मांग विच लगियां होईयां ने। इस सब दे विचाले कुछ कुछ सियासत भी हो रही है। सूबा सरकार के खास विधानसभा इजलास मगरों भी कोई असर लग नहीं रहा। सवाल इको पुछांगे, सवाल ये पुछांगे कि सूबा सरकार नूं 15 दिनां दा अल्टीमेटम बरगाड़ी नूं इंसाफ दवाएगा? इसे चर्चा करांगे, खास पैनल साडा मौजूद हैगा। ये पैनल आपदे आप नूं तां कहिंदा कि सियासत तो असीं पासे हर गल करांगे, पंथ की गल करांगे, इहनां समझण की कोशिश करांगे पंथ है बरगाड़ी तो अगे की सोचता हैगा। डाक्टर गुरदर्शन ढिल्लो सिख हिस्टोरियन के तौर पर साडा मौजूद रहणगे। डाक्टर ढिल्लो तुहाडा बहुत स्वागत है। थैंक यू जी। गुरतेज सिंह जी साबका IAS सिख बुद्धिजीवी तौर पर साडा मौजूद रहेंगे। गुरतेज सिंह तुहाडा बहुत स्वागत है। कैप्टन चरण सिंह सिद्धू यूनाइटेड अकाली दल दी नुमाइंदगी करदे आ, सिद्धू साहब तुहाडा बहुत स्वागत है। अमरिंदर सिंह साबका मैंबर ने श्रोमणी गुरद्वारा प्रबंधक कमेटी के, अमरिंदर सिंह जी तुहाडा बहुत स्वागत है। सब तो पहला सवाल कैप्टन चरण सिंह सिद्धू मैं तुहानूं पुछना चाहुंदा, तुसीं तां उत्थे बैठे सीगे, बरगाड़ी तो अगे की तुहानूं नज़र आ रहा क्योंकि 15 दिन का अल्टीमेटम तो उत्थे दे दिता है, तुसीं भी उस दे हिस्सेदार हो, अल्टीमेटम अल्टीमेटम किन्ने वार अल्टीमेटम दोगे तुसीं? एक्चुअली के पी जी जिहड़ा बरगाड़ी का जिहड़ा इकट्ठ होया जिहड़ा ये अल्टीमेटम जिहड़ा इकट्ठ सी एज इट इज़ वो अल्टीमेटम ही है। इट्स इन इट सैल्फ इट इज़ ए अल्टीमेटम क्योंकि जिहड़ी ये रैली हुई है जिहड़ा ये इकट्ठ होया है ये इकट्ठ अमरिंदर सिंह के खिलाफ होया है, ये बादलों के खिलाफ इकट्ठ नहीं होया, ये अमरिंदर सिंह के खिलाफ इकट्ठ होया कि तू एक्शन क्यों नहीं लै रहा, तू बादलों नूं फड़ के अंदर क्यों नहीं दे रहा, तू 8 घंटे विधानसभा के विच खराब किए लोगों के और तू वड्डियां फाड़ा मारियां। जवाब दे विचाले मेरा एक सवाल है, एक तेरे कह रही हैगी है कि इकट्ठ उत्ते होण दित्ता क्या कि इस पूरे मामले लटकाया जाए, मिशन 2019 तक लजाया जाए, इस मोर्चे के नाल नाल ही सरकार का भी भविख जुड़िया होया? जो मर्जी तुसीं लगा लो इकट्ठ होण दित्ता गया, लोगों नूं कौन लैके गया? सारे लोग 100% वलंटियर अपनिया अपनिया गड्डिया, किसी नूं किसी ने कोई किराया नहीं दिता, किसी ने किसों बात की, बसों दीआं छत्तां ते 100-100 बंदा, मोटरसाइकलों के 4-4 बंदे, ये दसो मैनू तुसीं, मैनू दसो के पी जी फिर किन्ने किराया इकट्ठ? बिल्कुल रोस है लोगों च, अमरिंदर सिंह इस गल का नोटिस लेना चाहिए, 15 दिन का नोटिस तो तू छो, लोगों ने उत्थे नोटिस ऑलरेडी सर्व कर दिता कि असी इन बर्दाश्त नहीं करांगे, तू एक्शन ले ला, नहीं सोची पै चुकी है। बिल्कुल सोची पै चुकी है, नाल रेड देंगे अमरिंदर नूं भी बादल दे नाल जे नहीं कुछ एक्शन लेगा, तो ठीक है। पूरी सियासत के खिलाफ बगावत है, पूरी सियासत के खिलाफ बगावत है। अमरिंदर सिंह जी तुसी साबका मैंबर हो श्रोमणी कमेटी के, श्रोमणी अकाली दल के भी मैंबर हो तुसी, सवाल तुहाडे तों बहुत महत्वपूर्ण है, इस पूरे इकट्ठ के विचाले ये पूरी सियासत है जिहड़ी वो मनफी हो गई है? मैं ये समझदा कि भाई जिहड़ा बरगाड़ी का इकट्ठ सीगा वो बेमिसाल इकट्ठ सीगा, एक किस्म का मैं जे कह दा कि वो जोड़ मेले वर्गा उत्थे सीन बनया होया सी, जो फतेहगढ़ साहब का जोड़ मेला असीं देखते हैं उस तरीके, हाँ उस तरीके का वो सीन सीगा, तो वह जिहड़ा सीन सी वह सारिया पार्टियां नूं दस रहा सी कि असी गुरु ग्रंथ साहब के नाल खड़े हैं, तो गुरु ग्रंथ साहब की बेअदबी की जिहड़ी आवाज़ जो अपना इंसाफ की जो गल चल रही है, असी साडा सेंटीमेंट इधर खड़ा है। वह सिद्धू साहब कह रहे हैं कि अमरिंदर के खिलाफ़ सी, दोनों के खिलाफ़ सी,
ਉਹ ਬਾਦਲ ਦੇ ਵੀ ਉਨਾ ਹੀ ਖਿਲਾਫ ਸੀ ਤੇ ਕਾਂਗਰਸ ਦੇ ਵੀ ਉਨਾ ਹੀ ਖਿਲਾਫ ਸੀ ਤੇ ਉਹਨਾਂ ਦਾ ਨਾਂ ਉਹਨਾਂ ਨੂੰ ਕਿਸੇ ਨੇ ਬੁਲਾਇਆ ਸੀ, ਸਿਰਫ ਇੱਕ ਕਾਲ ਦਿੱਤੀ ਗਈ ਸੀ ਤੇ ਸੋਸ਼ਲ ਮੀਡੀਆ ਦੇ ਉੱਪਰ ਉਹ ਇੰਨਾ ਵਾਇਰਲ ਕੀਤਾ ਗਿਆ ਕਿ ਬਈ ਗੁਰੂ ਗ੍ਰੰਥ ਸਾਹਿਬ ਦੀ ਜੋ ਪੱਖ ਦੇ ਵਿੱਚ ਜਿਹੜੇ ਲੋਕੀ ਖੜੇ ਆ ਉਹ ਇੱਧਰ ਆਣ ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਅਗੇਂਸਟ ਖੜੇ ਆ ਉਹ ਦੋਨੋਂ ਪਾਸੇ 'ਚ ਜਾਣ। ਇਹ ਕਾਲ ਹੈ ਜਿਹੜੀ ਪੰਜਾਬ ਦੀ ਸਿਆਸਤ ਲਈ ਖਤਰੇ ਦੀ ਘੰਟੀ ਹੈ। ਇਹ ਬਿਲਕੁਲ ਪੰਜਾਬ ਦੀ ਸਿਆਸਤ ਕੀ ਇਹ ਹਰ ਕਿਸਮ ਦੀ ਸਿਆਸਤ ਲਈ ਖਤਰੇ ਦੀ ਘੰਟੀ ਹੈ। ਜੇ ਕੋਈ ਵੀ ਕਿਸੇ ਵੀ ਰਿਲੀਜਨ ਦੇ ਨਾਲ ਟੈਂਪਰ ਕਰੇਗਾ ਉਹ ਸੈਂਟੀਮੈਂਟ ਨਾਲ ਖਿਲਵਾੜ ਕਰੇਗਾ ਤੇ ਇਹੀ ਰਿਐਕਸ਼ਨ ਪਬਲਿਕ ਦਾ ਆਏਗਾ। ਤੇ ਜੇ ਕੈਪਟਨ ਸਾਹਿਬ ਇਹਦੇ ਉੱਪਰ ਨਹੀਂ ਐਕਸ਼ਨ ਲੈਣਗੇ ਤੇ ਉਹਨਾਂ ਦਾ ਹਸ਼ਰ ਵੀ ਜੋ ਅਕਾਲੀਆਂ ਦਾ ਹੋਇਆ ਉਹ ਹੋਣ ਵਾਲਾ ਹੈਗਾ, ਇਹਦੇ 'ਚ ਕੋਈ ਦੋ ਰਾਵਾਂ ਨਹੀਂ ਹੈ। ਗੁਰਤੇਜ ਸਿੰਘ ਜੀ, ਇਹ ਇਕੱਠ ਜਿਹੜਾ ਹੋਇਆ ਜੀ ਇਹ ਨਿਰੋਲ ਧਾਰਮਿਕ ਇਕੱਠ ਹੈ, ਨਿਰੋਲ ਪੰਥਕ ਇਕੱਠ ਹੈ, ਜਿਸ ਸਭ ਦੇ ਵਿਚਾਲੇ ਕੋਈ ਸਿਆਸਤ ਲਈ ਜਗ੍ਹਾ ਨਹੀਂ ਬਚੀ। ਨਹੀਂ, ਐਸੀ ਗੱਲ ਨਹੀਂ ਹੈ। ਇਹ ਸਾਰਾ ਇਕੱਠ ਜਿਹੜਾ ਹੋਇਆ ਹੈ ਇਹ ਸਿਆਸਤ ਦੇ ਮੁੱਦੇ ਦੇ ਉੱਤੇ ਹੀ ਹੋਇਆ। ਹੁਣ ਇਸ ਦੇ ਵਿੱਚੋਂ ਕਿਸ ਤਰ੍ਹਾਂ ਨਾਲ ਕੀ ਕੱਢ ਸਕਦੇ ਨੇ ਇਹ ਤਾਂ ਉਹਨਾਂ ਦੇ ਲੀਡਰਾਂ ਦੇ ਉੱਤੇ ਡਿਪੈਂਡ ਕਰੇਗਾ। ਲੇਕਿਨ ਜੋ ਲੋਕਾਂ ਦੀ ਮਨਸ਼ਾ ਹੈ ਉਹ ਇਸ ਤੋਂ ਸਾਫ਼ ਦਿਸਦੀ ਹੈ ਕਿ ਉਹ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਰੱਦ ਕਰਕੇ ਇੱਕ ਨਵਾਂ ਬਦਲ ਚਾਹੁੰਦੇ ਨੇ। ਉਹ ਚਾਹੁੰਦੇ ਨੇ ਕਿ ਇਹ ਇਸ ਤਰ੍ਹਾਂ ਦੀ ਸਿਆਸਤ, ਗੰਦੀ ਸਿਆਸਤ ਜਿਸ ਦੇ ਵਿੱਚ ਕਿਸੇ ਧਰਮ ਗ੍ਰੰਥ ਦੀ ਕੋਈ ਮਹੱਤਤਾ ਨਹੀਂ ਅਤੇ ਕਿਸੇ ਦੇ ਵੀ ਬੇਅਦਬੀ ਕੀਤੀ ਜਾ ਸਕਦੀ ਹੈ, ਕਿਸੇ ਵੀ ਨਿਰਦੋਸ਼ ਨੂੰ ਫੜ ਕੇ ਮਾਰਿਆ ਜਾ ਸਕਦਾ, ਔਰ ਲਗਾਤਾਰ ਇਹ 1984 ਤੋਂ 82 ਤੋਂ ਚੱਲਿਆ ਆ ਰਿਹਾ ਇਹ ਸਿਸਟਮ, ਤਾਂ ਉਹ ਸਾਰਾ ਕੁਛ ਬੰਦ ਕਰਨਾ ਚਾਹੁੰਦੇ ਨੇ। ਇਹ ਲੋਕ ਜਿਹੜੇ ਹਨਗੇ ਇਹਨਾਂ ਨੇ ਇੱਕ ਇਹ ਕ੍ਰਾਂਤੀ ਦੀ ਬਿਗਨਿੰਗ ਹੈ, ਇਹ ਇੱਕ ਨਵੀਂ ਰੈਵੋਲਿਊਸ਼ਨ ਤੁਹਾਡੇ ਸਾਹਮਣੇ ਆ ਰਹੀ ਹੈ। ਡੈਮੋਕ੍ਰੈਟਿਕ ਸਪਿਰਿਟ ਇਹਦੇ ਵਿੱਚ ਲੀਹਾਂ ਦੇ ਉੱਤੇ ਆਏਗੀ। ਮੈਨੂੰ ਥੋੜ੍ਹਾ ਸੋਖੇ ਸ਼ਬਦਾਂ ਸਮਝਾ ਸਕਦੇ ਹੋ? ਹਾਂ, ਇਹ ਸਰਕਾਰ ਤੇ ਦਬਾਅ ਪਾਵੇਗਾ ਇਕੱਠ, ਜਾਂ ਬਰਗਾੜੀ ਦਾ ਇਨਸਾਫ਼ ਦਵਾਵੇਗਾ ਇਕੱਠ? ਇਸ ਇਹ ਇਕੱਠ ਆਪਣੇ ਆਪ ਇਨਸਾਫ਼ ਲੈਣ ਵਾਸਤੇ ਹਮਲਾ ਮਾਰੇਗਾ, ਕਿਉਂਕਿ ਕੋਈ ਵੀ ਇਨਸਾਫ਼ ਦੇਣ ਨੂੰ ਤਿਆਰ ਨਹੀਂ। ਔਰ ਇਹ ਇਹਨਾਂ ਲੋਕਾਂ ਨੇ ਇਹ ਕਰਨਾ ਹੈ ਕਿ ਆਉਂਦੀਆਂ ਚੋਣਾਂ ਦੇ ਵਿੱਚ ਆਪਣੇ ਬੰਦੇ ਖੜ੍ਹੇ ਕਰਨਗੇ ਔਰ ਉਹਨਾਂ ਨੂੰ ਜਿਤਾਉਣਗੇ ਤਾਂ ਕਿ ਇਹ ਇਨਸਾਫ਼ ਇਹਨਾਂ ਲੋਕਾਂ ਕੋਲੋਂ ਖੋ ਸਕਣ। ਠੀਕ ਹੈ, ਗੁਰਦਰਸ਼ਨ ਸਿੰਘ ਢਿੱਲੋਂ ਸਾਹਿਬ, ਹਾਂਜੀ, ਤੁਹਾਨੂੰ ਵੀ ਇਹੀ ਲੱਗਦਾ ਕਿ ਇੱਕ ਨਵੀਂ ਸਿਆਸੀ ਧਿਰ ਹੈ ਇਸ ਇਕੱਠ ਦੇ ਵਿੱਚ ਉਭਰਨ ਜਾ ਰਹੀ ਹੈ? ਦੇਖੋ, ਇਹ ਡਿਪੈਂਡ ਕਰੇਗਾ ਲੀਡਰਸ਼ਿਪ ਦੇ ਉੱਤੇ ਕਿ ਉਹਨਾਂ ਕੋਲ ਇਸ ਕਿਸਮ ਦੀ ਕੈਪੇਬਿਲਿਟੀ ਹੈ ਕਿ ਇਸ ਦੇ ਵਿੱਚੋਂ ਲੀਡਰਸ਼ਿਪ ਉਹ ਪੈਦਾ ਕਰ ਸਕਦੇ ਆ ਜਾਂ ਨਹੀਂ। ਲੀਡਰ ਤਾਂ ਬਹੁਤ ਹੈ। ਮੇਰੀ ਬੇਨਤੀ ਸੁਣ, ਇਸੇ ਕਿਸਮ ਦਾ ਇਕੱਠ 2015 ਵਿੱਚ ਹੋਇਆ ਸੀ। ਸ਼ਾਇਦ ਗਿਣਤੀ ਕਿਸੇ ਦੀ 2000 ਵੱਧ ਹੋਵੇ, ਕਿਸੇ ਦੀ 4000 ਘੱਟ ਹੋਵੇ। ਇਹ ਦੂਜਾ ਚੱਬਾ ਤਾਂ ਨਹੀਂ? ਆਈ ਡੂ ਨੋਟ ਨੋ ਦੈਟ। ਹੁਣ ਡਿਪੈਂਡ ਕਰਦਾ ਉਸ ਚੱਬੇ ਤੋਂ ਲਈ ਜਿਹੜੀ ਲੋਕਾਂ ਦੀ ਐਸਪੀਰੇਸ਼ਨ ਸੀ, ਐਕਸਪੈਕਟੇਸ਼ਨ ਸੀ, ਉਸ ਤੋਂ ਉਹਨਾਂ ਨੂੰ ਪਰੇਸ਼ਾਨੀ ਹੋਈ ਹੈ, ਉਹਨਾਂ ਨੂੰ ਉਸ 'ਚੋਂ ਕੁਛ ਨਹੀਂ ਨਿਕਲਿਆ। ਤੋ ਇਹ ਦੂਜਾ ਵੱਡਾ ਇਕੱਠ ਆ ਉਸੇ ਕਿਸਮ ਦਾ, ਔਰ ਇਸ ਇਕੱਠ ਦੇ ਵਿੱਚੋਂ ਕਿਸ ਤਰੀਕੇ ਦੇ ਨਾਲ ਕੋਈ ਪੋਲੀਟੀਕਲ ਆਊਟਫਿਟ ਕੱਢ ਸਕਣਗੇ ਜਿਹੜੇ ਉੱਥੇ ਦੀ ਲੀਡਰਸ਼ਿਪ ਆ, ਤੋ ਇਹ ਇੱਕ ਬੜਾ ਕੁਐਸਚਨ ਮਾਰਕ ਆ। ਰੈਵੋਲੂਸ਼ਨ ਜਿਹੜਾ ਹੁੰਦਾ, ਜਿਸ ਤਰ੍ਹਾਂ ਸਰਦਾਰ ਗੁਰਤੇਜ ਸਿੰਘ ਨੇ ਕਿਹਾ, ਉਹਦਾ ਇੱਕ ਡਿਕਟਮ ਹੁੰਦਾ ਕਿ ਈਦਰ ਯੂ ਆਰ ਰਾਈਡਿੰਗ ਏ ਟਾਈਗਰ ਔਰ ਯੂ ਆਰ ਔਨ ਇਟ ਔਰ ਯੂ ਆਰ ਇਨ ਇਟ। ਹੁਣ ਸਵਾਲ ਇਹ ਆ ਵੀ ਇਹ ਸ਼ੇਰ ਦੀ ਸਵਾਰੀ ਤਾਂ ਕਰ ਰਹੇ ਆ ਸਾਰੇ ਲੀਡਰ ਸਾਹਿਬਾਨ, ਸਾਡੀਆਂ ਉਹਨਾਂ ਨਾਲ ਸਿੰਪਥੀਜ਼ ਆ, ਸਾਡੀਆਂ ਉਹਨਾਂ ਨਾਲ ਗੁੱਡ ਵਿਸ਼ਿਜ਼ ਆ, ਪਰ ਮਤਲਬ ਉਸ ਸ਼ੇਰ ਦੀ ਸਵਾਰੀ ਤੋਂ ਬਾਅਦ ਕੀ ਉਹ ਡਿਲੀਵਰ ਕਰਦੇ ਆ ਲੋਕਾਂ ਨੂੰ, ਇਹ ਉਹਨਾਂ ਦੀ ਐਕੁਮੈਨ ਸਟੇਟਸਮੈਨਸ਼ਿਪ ਅਤੇ ਉਹਨਾਂ ਦੀ ਵਿਜ਼ਡਮ ਦੇ ਉੱਤੇ ਡਿਪੈਂਡ ਕਰਦਾ ਕਿਸ ਕਿਸਮ ਦੀ ਉਹ ਡਿਪਲੋਮੇਸੀ ਲੈ ਕੇ ਆਉਂਦੇ ਆ, ਕਿਸ ਤਰੀਕੇ ਦਾ ਲੋਕਾਂ ਦੀਆਂ ਐਸਪੀਰੇਸ਼ਨ ਅਤੇ ਐਕਸਪੈਕਟੇਸ਼ਨ। ਜਿਹੜੇ ਲੋਕ ਵਿਚਾਰੇ ਆਏ ਆ ਇੰਨੀ ਦੂਰ ਤੋਂ ਆ ਪੈਦਲ ਆਏ ਆ, ਹਜੇ ਵੀ ਸ਼ੱਕ ਲੱਗਦਾ ਪਿਆ ਕੋਈ? ਨਹੀਂ, ਮੈਨੂੰ ਤਾਂ ਸ਼ੱਕ ਤਾਂ ਮੈਂ ਉਦੋਂ ਤੱਕ ਸ਼ੱਕ ਰਹੇਗਾ ਜਦੋਂ ਤੱਕ ਉਹ ਡਿਲੀਵਰ ਨਹੀਂ ਕਰਦੇ। ਸ਼ੱਕ ਦੀ ਕੋਈ ਗੱਲ ਨਹੀਂ, ਐਕਸਪੈਕਟੇਸ਼ਨ ਆ ਮੇਰੀ ਕਿ ਇਸ ਦੇ ਵਿੱਚੋਂ ਇੱਕ ਬਹੁਤ ਹੀ ਖੂਬਸੂਰਤ ਪੋਲੀਟੀਕਲ ਆਊਟਫਿਟ ਉਹ ਕੱਢ ਸਕਣ ਜਿਹੜੀ ਉਹਨਾਂ ਨੇ ਕੋਈ ਇਸ ਕਿਸਮ ਦੀ ਸਟੇਟਮੈਂਟ ਉੱਥੋਂ ਦਿੱਤੀ। ਸ਼ੱਕ ਉਦੋਂ ਤੱਕ ਰਹੇਗਾ? ਮੈਂ ਸਵਾਲ ਅਗਲਾ ਕਰਦਾ ਤੁਹਾਨੂੰ, ਉਦੋਂ 15 ਦਿਨ ਤੱਕ ਦੇ ਇੰਤਜ਼ਾਰ ਤੱਕ ਰਹੇਗਾ ਜਾਂ 2019 ਤੱਕ ਰਹੇਗਾ? ਹੁਣ ਉਹਨਾਂ ਨੇ ਤਰੀਕ ਪਾ ਦਿੱਤੀ ਆ, ਉਸੇ ਇਕੱਠ ਦੇ ਵਿੱਚ ਉਹਨਾਂ ਨੂੰ ਕੋਈ ਪੋਲੀਟੀਕਲ ਸਟੇਟਮੈਂਟ ਦੇਣੀ ਚਾਹੀਦੀ ਸੀ, ਔਰ ਉਹ ਪੋਲੀਟੀਕਲ ਸਟੇਟਮੈਂਟ ਇਸ ਕਿਸਮ ਦੀ ਦੇਣੀ ਚਾਹੀਦੀ ਸੀ ਜਿੱਥੇ ਲੋਕਾਂ ਦੀਆਂ ਐਸਪੀਰੇਸ਼ਨਸ ਦੇ ਵਿੱਚੋਂ ਦੇਖ ਸਕਦੇ ਵੀ ਸਾਡੀ ਇਸ ਤਰ੍ਹਾਂ ਫੁਲਫਿਲਮੈਂਟ ਹੋ ਜਾਏਗੀ। ਅਨਫੋਰਚੂਨੇਟਲੀ ਉਸ ਕਿਸਮ ਦੀ ਕੋਈ ਸਟੇਟਮੈਂਟ ਦਿੱਤੀ ਨਹੀਂ ਗਈ। ਨਾਰੇ, ਮੈਂ ਛੋਟਾ ਬ੍ਰੇਕ ਨਾ, ਬ੍ਰੇਕ ਤੋਂ ਵਾਪਸ ਆਵਾਂਗੇ। ਕਿਹੜੀ ਸਟੇਟਮੈਂਟ ਹੈ ਜਿਹੜੀ ਇਸ ਬਰਗਾੜੀ ਮੋਰਚੇ 'ਚੋਂ ਨਿਕਲਣੀ ਚਾਹੀਦੀ ਸੀ ਜਿਹਦੇ ਨਾਲ ਪੰਜਾਬ ਆ, ਪੰਜਾਬੀਅਤ ਆ, ਜਿਹੜੀਆਂ ਉਮੀਦਾਂ ਲੈ ਕੇ ਉੱਥੇ ਗਿਆ ਸੀਗਾ ਉਸ ਨੂੰ ਕੋਈ ਹੋਰ ਉਡਾਰੀ ਮਿਲਤੀ? ਕਿਹੜੀ ਸਟੇਟਮੈਂਟ ਆ ਜਿਹਦਾ ਇੰਤਜ਼ਾਰ ਡਾਕਟਰ ਢਿੱਲੋਂ ਨੂੰ ਹੈਗਾ? ਬ੍ਰੇਕ ਤੋਂ ਵਾਪਸ ਆ ਕੇ ਇਹੀ ਸਵਾਲ ਕਰਾਂਗੇ ਬਰਗਾੜੀ ਤੋਂ ਅੱਗੇ ਕੀ ਸਵਾਲ ਅਸੀਂ ਜਿਹੜਾ ਪੁੱਛ ਰਹੇ ਹਾਂ ਕਿ ਸੂਬਾ ਸਰਕਾਰ ਨੂੰ 15 ਦਿਨ ਦਾ ਅਲਟੀਮੇਟਮ ਬਰਗਾੜੀ ਨੂੰ ਇਨਸਾਫ਼ ਦਵਾਏਗਾ? ਡਾਕਟਰ ਢਿੱਲੋਂ, ਮੈਂ ਤੁਹਾਡੇ ਤੋਂ ਸ਼ੁਰੂ ਕਰਨਾ ਚਾਹੂੰਗਾ ਦੂਜਾ ਹਿੱਸਾ।
ਕਿਹੜੀ ਸਟੇਟਮੈਂਟ ਦਾ ਇੰਤਜ਼ਾਰ ਕਰ ਰਹੇ ਹੋ? ਦੇਖੋ, ਸਟੇਟਮੈਂਟ ਦਾ ਮੈਂ ਇੰਤਜ਼ਾਰ ਕਰ ਰਿਹਾ ਹਾਂ। ਮੇਰੀ ਇੱਕ ਟ੍ਰੈਜਡੀ ਆ ਕਿ ਮੈਂ ਆਮ ਏ ਸਟੂਡੈਂਟ ਆਫ ਹਿਸਟਰੀ। ਧਰਮ ਯੁੱਧ ਮੋਰਚਾ ਪਿਛਲੀ ਸਦੀ ਦਾ ਸਭ ਤੋਂ ਵੱਡਾ ਮੋਰਚਾ ਸੀ ਸਿੱਖਾਂ ਦਾ, ਜੇ ਇਫ ਆਈ ਕੈਨ ਸੇ ਇਟ ਟਰੁੱਥਫੁਲੀ ਓਨੈਸਟਲੀ। ਤਾਂ ਉਸ ਦੇ ਵਿੱਚੋਂ ਕੀ ਨਿਕਲਿਆ ਜੀ? ਉਸ ਦੇ ਵਿੱਚੋਂ ਰਾਜੀਵ ਲੌਂਗੋਵਾਲ ਅਕੋਰਡ ਨਿਕਲਿਆ, ਜਿਸ ਮੁੱਦੇ ਦੇ ਉੱਤੇ ਸਾਰਾ ਘਟਨਾਕ੍ਰਮ ਚੱਲਿਆ। ਦਰਬਾਰ ਸਾਹਿਬ ਟਹਿ ਗਿਆ, ਸ਼੍ਰੀ ਅਕਾਲ ਤਖ਼ਤ ਸਾਹਿਬ ਟਹਿ ਗਏ, ਲੋਕ ਹਜ਼ਾਰਾਂ ਦੀ ਗਿਣਤੀ 'ਚ ਬੇਗੁਨਾਹ ਮਾਰੇ ਗਏ, ਨਵੰਬਰ ਮੈਸੇਕਰ ਹੋਇਆ। ਔਰ ਰਾਜੀਵ ਲੌਂਗੋਵਾਲ ਅਕੋਰਡ ਦੇ ਵਿੱਚ ਤੁਸੀਂ ਆਪ ਹੀ ਲਿਖ ਦਿੱਤਾ ਅਕਾਲੀ ਲੀਡਰਸ਼ਿਪ ਨੇ ਕਿ ਅਸੀਂ ਐਸ ਵਾਈ ਐਲ ਆਪ ਕੱਟ ਕੇ ਦੇਵਾਂਗੇ 1986 15 ਅਗਸਤ ਤੱਕ। ਤੋ ਮੈਨੂੰ ਮਤਲਬ ਹੁਣ ਉਹ ਵੀ ਬਹੁਤ ਵੱਡਾ ਮੋਰਚਾ ਸੀ, ਬਹੁਤ ਵੱਡੇ ਇਕੱਠ, 1.5 ਲੱਖ ਦਾ ਬੰਦਾ ਮੇਰਾ ਖਿਆਲ ਅਰੈਸਟ ਹੀ ਹੋ ਗਿਆ ਸੀ, ਇਫ ਆਈ ਐਮ ਨੋਟ ਮਿਸਟੇਕਨ, ਹੀ ਕੈਨ ਇੰਡੋਰਸ ਦੈਟ, ਮੋਰ ਦੈਨ ਦੈਟ। ਚਲੋ 1.5 ਲੱਖ ਮੈਂ ਘੱਟ ਕਿਹਾ, ਅਤੇ ਇਹ 1.5 ਲੱਖ ਦਾ ਇਕੱਠ ਨਹੀਂ ਸੀ ਮੇਰੇ ਹਿਸਾਬ ਦੇ ਵਿੱਚ। 1.5 ਲੱਖ ਤੋਂ ਵੱਧ, ਸਿੱਧੂ ਸਾਹਿਬ ਕੈਪਟਨ ਸਾਹਿਬ ਕਹਿ ਰਹੇ, 1.5 ਲੱਖ ਤੋਂ ਵੱਧ ਬੰਦੇ ਉਸ ਵੇਲੇ ਅਰੈਸਟ ਹੋ ਚੁੱਕੇ ਸੀਗੇ, ਜੇਲ੍ਹਾਂ 'ਚ ਗਏ ਵਾਲੰਟੇਰੀਲੀ, ਪੀਸਫੁਲੀ, ਨੋਨ ਵਾਇਲੈਂਟਲੀ। ਔਰ ਉਸ ਤੋਂ ਬਾਅਦ ਜੋ ਘਟਨਾ, ਕਿਤਨਾ ਕਤਲੋਗਾਰਤ ਹੋਇਆ ਉਹਦੀ ਗਿਣਤੀ ਸਾਨੂੰ ਨਹੀਂ ਪਤਾ। ਗੁਰਤੇਜ ਸਿੰਘ ਬਹੁਤ ਜ਼ੋਰ ਲਾ ਚੁੱਕੇ ਆ ਵੀ ਸਾਨੂੰ ਗਿਣਤੀ ਤਾਂ ਦੇ ਦਿਓ, ਕਿਸੇ ਨੇ ਗਿਣਤੀ ਨਹੀਂ ਦਿੱਤੀ। ਆ ਮੈਨੂੰ ਖਦਸ਼ਾ, ਮੈਨੂੰ ਡਰ ਆ ਕਿ ਅਸੀਂ ਹੋਰ ਬੰਦੇ ਨਾ ਮਰਾ ਲਈਏ। ਸਾਡੇ ਸ਼ਹੀਦਾਂ ਦੀ ਗਿਣਤੀ ਬਹੁਤ ਲੰਬੀ ਹੈ, ਬਹੁਤ ਵੱਡੀ ਆ। ਇਹ ਹੁਣ ਮੈਂ ਲੀਡਰਸ਼ਿਪ ਤੋਂ ਐਕਸਪੈਕਟ ਕਰਦਾ ਕਿਸ ਤਰੀਕੇ ਦੇ ਨਾਲ ਸੇਫਲੀ ਆਪਣੀ ਕੌਮ ਨੂੰ ਬਚਾ ਕੇ, ਆਪਣੇ ਲੋਕਾਂ ਨੂੰ ਬਚਾ ਕੇ, ਆਪਣੇ ਬੱਚਿਆਂ ਨੂੰ ਬਚਾ ਕੇ ਕਿਸ ਤਰੀਕੇ ਨਾਲ ਇਹ ਸਾਰੀ ਸਪੋਰਟ ਦੇ ਵਿੱਚੋਂ, ਸਾਰੇ ਸੋ ਕਾਲ ਰੈਵੋਲੂਸ਼ਨ ਦੇ ਵਿੱਚੋਂ ਕਿਸ ਤਰੀਕੇ ਨਾਲ ਕੋਈ ਰਿਜ਼ਲਟ ਕੱਢ ਸਕਣਗੇ, ਇਨ ਦੀ ਇੰਟਰਸਟ ਆਫ ਪੰਜਾਬ, ਇਨ ਦੀ ਇੰਟਰਸਟ ਆਫ ਪੰਥ, ਇਨ ਦੀ ਇੰਟਰਸਟ ਆਫ ਦਾ ਸਿੱਖ ਕਮਿਊਨਿਟੀ। ਕੈਪਟਨ ਜਨਰਲ ਸਿੱਧੂ, ਇਹਨਾਂ ਨੇ ਬੜੇ ਸਾਫ਼ ਲਹਿਜ਼ੇ ਵਿੱਚ ਗੱਲ ਕਹੀ ਹੈ ਕਿ ਸੇਫ ਪੈਸੇਜ, ਪੰਜਾਬੀਆਂ ਦੀ ਗੱਲ ਹੋਵੇ, ਪੰਥ ਦੀ ਗੱਲ ਹੋਵੇ, ਇਹ ਕਿਸ ਤਰੀਕੇ ਨਾਲ ਕੋਈ ਅਣਹੋਣੀ ਨਾ ਵਾਪਰ ਜਾਵੇ। ਸਵਾਲ ਬੜਾ ਮਹੱਤਵਪੂਰਨ ਹੈ, ਇਕੱਠ ਬਹੁਤ ਵੱਡਾ ਹੈ, ਉਸ ਇਕੱਠ ਨੂੰ ਸਾਂਭਣਾ, ਅੱਗੇ ਲੈ ਕੇ ਜਾਣਾ, ਉਸ ਇਕੱਠ ਦੇ ਅੱਗੇ ਗੱਲ ਕਰਨੀ, ਕਿਹੜੇ ਮੁੱਦੇ ਨੂੰ ਲੈ ਕੇ ਗੱਲ ਕਰਨ ਜਾ ਰਹੇ ਹੋ ਤੁਸੀਂ, ਉਸ ਸਭ ਦਾ ਖਿਆਲ ਰੱਖਣਾ ਪਵੇਗਾ। ਮੇਰਾ ਸਵਾਲ ਇਸ ਸਭ ਦੇ ਵਿਚਾਲੇ ਇਹ ਹੈਗਾ, ਉੱਥੇ ਤਾਂ ਗੱਲ ਕੀਤੀ ਕਿ ਇੱਕ ਲੀਡਰ ਨੇ ਗੱਲ ਕੀਤੀ ਆਜ਼ਾਦੀ ਚਾਹੀਦੀ ਹੈ, ਸਵਾਲ ਇੱਥੇ ਆ ਕੇ ਰੁਕ ਗਿਆ, ਕਿਹੜੀ ਆਜ਼ਾਦੀ ਮੰਗਦੇ ਪਏ? ਕੇ ਪੀ ਜੀ, ਇੱਕ ਲੀਡਰ ਨੇ ਜਿਹਨੇ ਆਜ਼ਾਦੀ ਦੀ ਗੱਲ ਕੀਤੀ, ਉਹ ਹਮੇਸ਼ਾ ਖਾਲਿਸਤਾਨ ਦੀ ਵੀ ਗੱਲ ਕਰਦਾ, ਸਾਰੀਆਂ ਰੈਲੀਆਂ 'ਚ ਹੀ ਕਰਦਾ, ਲੇਕਿਨ ਉਹਨੂੰ ਕਿਸੇ ਨੇ ਕੋਈ ਹੰਗਾਰਾ ਨਹੀਂ ਦਿੱਤਾ। ਔਰ ਜੋ ਉਹਨੇ ਉਸ ਤੋਂ ਬਾਅਦ ਸ਼ਬਦ, ਉਸ ਲੀਡਰ ਦੇ ਨਾਲ ਖੜੇ ਹੋ? ਬਿਲਕੁਲ ਵੀ ਨਹੀਂ ਖੜੇ, ਜੇ ਖੜੇ ਹੁੰਦੇ ਤਾਂ ਹੰਗਾਰਾ ਨਾ ਦਿੰਦੇ ਉਹਦੇ ਨਾਲ, ਅਤੇ ਉਹ ਤਾਂ ਲੀਡਰ ਉੱਥੇ ਤੁਹਾਡੀ ਹਾਇਰੀ ਦੇ ਵਿੱਚ ਗੱਲ ਕਹਿ ਰਿਹਾ। ਹਾਂ, ਲੀਡਰ ਤਾਂ ਉੱਥੇ ਦੇਖੋ ਜੀ, ਉੱਥੇ ਤਾਂ ਸਾਰੇ ਗਰੁੱਪਾਂ ਦੇ ਪੰਥਕ ਲੀਡਰ ਸੀ, ਉੱਥੇ ਖਹਿਰਾ ਸਾਹਿਬ ਵੀ ਸੀ, ਉੱਥੇ ਭਗਵੰਤ ਲੋਕ ਤਾਂ ਪੁੱਛਦੇ ਪਏ ਨਾ, ਤੁਸੀਂ ਕਿਹਨੂੰ ਸਪੋਰਟ ਕਰਦੇ ਪਏ ਹੋ? ਤੁਸੀਂ ਪੰਥ ਨੂੰ ਇਨਸਾਫ ਦਿਵਾਉਣ ਵਾਸਤੇ ਗਏ ਹੋ, ਆਜ਼ਾਦੀ ਲੈਣ ਵਾਸਤੇ ਗਏ ਹੋ? ਅਸੀਂ ਉੱਥੇ, ਅਸੀਂ ਕਿਸੇ ਨੂੰ ਰੋਕ ਥੋੜ੍ਹੀ ਸਕਦੇ, ਕਿੰਨੇ ਪੰਥਕ ਗਰੁੱਪ ਸੀਗੇ ਉੱਥੇ, ਲੇਕਿਨ ਜੋ ਉੱਥੋਂ ਨਿਕਲੇਗਾ, ਜਿਵੇਂ ਢਿੱਲੋਂ ਸਾਹਿਬ ਨੇ ਕਿਹਾ, ਉਹ ਜੋ ਨਿਕਲੇਗਾ ਉਹ ਬਿਲਕੁਲ ਸਹੀ ਨਿਕਲੇਗਾ, ਕਿਉਂਕਿ ਪੰਥ ਮਾਰ ਖਾ ਚੁੱਕਿਆ। ਅਸੀਂ 89 ਦੇ ਮਾਰ ਖਾ ਰਹੇ ਹਾਂ, ਅਸੀਂ ਸਰਬੱਤ ਖਾਲਸੇ 'ਚ ਮਾਰ ਖਾਧੀ ਹੈ। ਮੈਂ ਤੁਹਾਨੂੰ ਛੋਟੀ ਦਿੰਦਾ ਕਿ ਐਤਕੀ ਅਸੀਂ ਮਾਰ ਨਹੀਂ ਖਾਵਾਂਗੇ, ਉੱਥੋਂ ਅਸੀਂ ਲੀਡਰਸ਼ਿਪ ਕੱਢਾਂਗੇ ਜਿਹੜੀ ਨਹੀਂ ਕੌਮੇ ਜਾਣਾ ਚਾਹੁੰਦੀ, ਤੁਸੀਂ ਲੀ ਤੋਂ ਨਹੀਂ ਭਟਕ ਜਾਓਗੇ? ਬਿਲਕੁਲ ਨਹੀਂ ਭਟਕਾਂਗੇ ਐਤਕੀ ਲੀ ਤੋਂ, ਅਸੀਂ ਬਿਲਕੁਲ ਲੀਡਰਸ਼ਿਪ ਕੱਢ ਕੇ ਦਿਆਂਗੇ, ਔਰ ਪੰਥ ਨੂੰ ਸੁਧਾਰਨ ਅਤੇ ਪੰਜਾਬ ਦੇ ਭਲੇ ਵਾਸਤੇ ਅਸੀਂ ਅੱਗੇ ਆਵਾਂਗੇ। ਅਮਰਿੰਦਰ ਸਿੰਘ, ਦੇਖੋ ਕੇਪੀ ਜੀ, ਮੈਂ ਕੈਪਟਨ ਸਾਹਿਬ ਦੇ ਵਿਚਾਰਾਂ ਨਾਲ ਬਿਲਕੁਲ ਇਤਫਾਕ ਨਹੀਂ ਰੱਖਦਾ। ਮੈਂ ਸਮਝਦਾ ਕਿ ਬਈ ਪੰਜਾਬ ਦੇ ਭੋਲੇ ਭਾਲੇ ਲੋਕਾਂ ਦਾ ਜਿਹੜਾ ਸੈਂਟੀਮੈਂਟ ਹੈ ਗੁਰੂ ਗ੍ਰੰਥ ਸਾਹਿਬ ਪ੍ਰਤੀ, ਉਹ ਸੈਕਿੰਡ ਟਾਈਮ ਯੂਜ਼ ਕੀਤਾ ਗਿਆ, ਪਹਿਲਾਂ ਅਕਾਲ ਤਖ਼ਤ ਸਾਹਿਬ ਦੇ ਨਾਮ 'ਤੇ ਚੱਬੇ 'ਚ, ਰੀਸੈਂਟ ਪਾਸਟ ਦੇ ਵਿੱਚ ਪਹਿਲਾਂ ਵੀ ਕੀਤਾ ਗਿਆ ਅਤੇ ਹੁਣ ਕੀਤਾ ਗਿਆ। ਮੈਂ ਤਾਂ ਸਵਾਲ ਕੀਤਾ ਸੀ, ਦੂਜਾ ਚੱਬਾ ਤਾਂ ਮੈਂ ਸਵਾਲ ਇਹ ਕੀਤਾ ਸੀ, ਦੂਜਾ ਚੱਬਾ ਬਣਾਉਣ ਦੀ ਕੋਸ਼ਿਸ਼ ਇਹ ਹੋ ਸਕਦਾ ਦੂਜੇ ਚੱਬੇ ਤੋਂ ਖਤਰਨਾਕ ਮੋੜ ਲੈ ਜਾਵੇ। ਚੱਬੇ ਤੋਂ ਬਾਅਦ ਇੱਕ ਵਾਰੀ ਥੋੜ੍ਹਾ ਮਤਲਬ ਕੋਈ ਵਾਇਲੈਂਸ ਨਹੀਂ ਹੋਈ, ਕੁਛ ਨਹੀਂ ਹੋਇਆ। ਚੱਬੇ ਤੋਂ ਬਾਅਦ ਜਿਹੜੇ ਹੁਣ ਹਾਲਾਤ ਹੈ ਉਹ ਥੋੜ੍ਹੇ ਡਿਫਰੈਂਟ ਹੈ, ਮੇਰੇ ਕਹਿਣ ਦਾ ਮਤਲਬ ਇਹ ਹੈ, ਕਿਉਂਕਿ ਗਵਰਨਮੈਂਟ ਵੀ ਜਿਹੜੀ ਆ ਉਹ ਫੀਲਿੰਗਸ ਨੂੰ ਅਸੌਜ ਕਰਨ ਦੀ, ਉਹਨਾਂ ਨੂੰ ਸ਼ਾਂਤ ਕਰਨ ਦਾ ਕੋਈ ਉਪਰਾਲਾ ਨਹੀਂ ਕਰ ਰਹੀ। ਪਬਲਿਕ ਦੇ ਵਿੱਚ ਬਹੁਤ ਵੱਡਾ ਰੋਸ ਹੈ, ਅਤੇ ਜਿਹੜੇ ਲੋਕਾਂ ਨੇ ਉੱਥੇ ਸਟੇਜ ਸਾਂਭੀ ਹੈ, ਜਿਨ੍ਹਾਂ ਨੇ ਉੱਥੇ ਸਾਰਾ ਕੁਝ ਮੈਨੇਜ ਕੀਤਾ, ਉਹਨਾਂ ਦੇ ਵਿੱਚ ਮੈਨੂੰ ਕਪੈਸਿਟੀ ਨਹੀਂ ਦਿਖੀ ਕਿ ਉਹ ਐਡੇ ਵੱਡੇ ਹਜ਼ੂਮ ਨੂੰ ਉਹ ਲੀਡ ਕਰ ਸਕਣ। ਅਤੇ ਇਹ ਜਿਹੜੀ ਲੈਕ ਆਫ ਲੀਡਰਸ਼ਿਪ ਉੱਥੇ ਦੇਖਣ ਨੂੰ ਸਾਨੂੰ ਅੱਗੇ ਫਿਊਚਰ 'ਚ ਮਿਲੇਗੀ। ਅਮਰਿੰਦਰ ਸਿੰਘ, ਮੈਂ ਆਊਂਗਾ ਵਾਪਸ। ਗੁਰਤੇਜ ਸਿੰਘ ਜੀ, ਜੀ, ਦੂਜੇ ਚੱਬੇ ਦਾ ਖਦਸ਼ਾ ਤਾਂ ਪੈਦਾ ਹੋ ਰਿਹਾ ਕਿ ਸਿਆਸੀ ਜ਼ਮੀਨ ਆ ਜਿਹੜੀ ਬਾਕੀ ਧਿਰਾਂ ਦੀ ਉਹ ਜਾ ਰਹੀ ਹੈ, ਕੀ ਆ ਕਿਤੇ ਇਸ ਕਰਕੇ ਤਾਂ ਨਹੀਂ? ਦੇਖੋ, ਗੱਲ ਇਹ ਹੈਗੀ ਕੇ ਪੀ ਜੀ ਕਿ ਸਿੱਖਾਂ ਦੇ ਵਿੱਚ ਲੀਡਰਸ਼ਿਪ ਦੀ ਕੋਈ ਘਾਟ ਨਹੀਂ। ਜਿਸ ਵੇਲੇ ਮੌਕਾ ਆਉਂਦਾ ਉਸ ਵੇਲੇ ਮੌਕੇ ਦੇ ਹਾਣ ਦੇ ਲੀਡਰ ਅੱਗੇ ਆ ਜਾਂਦੇ ਨੇ। ਪਿਛਲੇ ਸਮਿਆਂ ਦੇ ਵਿੱਚ ਲੀਡਰਾਂ ਨੇ ਸਾਨੂੰ ਧੋਖਾ ਦਿੱਤਾ ਹੈ, ਸਾਡੇ ਨਾਲ ਤੁਰਦੇ ਰਹੇ ਅਤੇ ਨਾਲ ਹੀ ਨਾਲ ਦੁਸ਼ਮਣ ਦੇ ਨਾਲ ਵੀ ਤੁਰਦੇ ਰਹੇ।
उन्होंने एक उन्होंने साडा बड़ा नुकसान करवाया। हुण लोग जिहड़े हनगे वह सारे इस चीज़ तो वाकफ हन और अज सोशल मीडिया बड़ा एक्टिव है और किन्ना हर किस्म की नॉलेज इस इकट्ठ मैं कोई शक नहीं है जड़े, जड़े मंच ते खड़े से उन्होंने शक है का? देखो गल ये है कि जिहड़ा जिहड़ा कुछ इस दे विचों निकल सकता है सिख कौम की और पंजाब की और हिंदुस्तान की बेहतरी वास्ते वो एक आइडियल चीज़ निकलेगी और वह आइडियल चीज़ ये होएगी कि जिहड़े लोग सद कोई अद्धी सदी तो निराश हैं जिन्हां नूं कदे किसे तरह की दा इंसाफ नहीं मिलिया वो इंसाफ अपने आप लैणगे अपने आप संविधान आ रहा लड़नगे जे इस दे विच उन्हां दे 5-7-10 बंदे जित जांदे ने तां फिर वो उन्हां नूं रिक्वेस्ट करनगे कि उन्हां नूं एक नवी पार्टी बना के दिती जावे जिहड़ी के इहो जिही लीडरशिप नूं खत्म कर दे। मैं ये बड़ी डेस्परेटली चाहता सी कि तुसी उस इकट्ठ दे विच एक प्रोजेक्शन दिओ कि असी 10 मैंबर ऑफ द पार्लीमेंट जितन जा रहे हाँ उस किस्म का फ्रेमवर्क बना के लोगों को एक मैसेज दिओ और लोग उस नूं ट्रस्ट वर्दी हो गए। माफ करना डटलो मैं तो रोक रहा डटलो माफ करना तो रोक रहा डटलो जे ये तकरीर उत्थे कीती जांदी तां फिर लोगों ने तो मुड़ जाना सी लोगों ने बिल्कुल नहीं सी मुड़ना क्योंकि मंच तो वार वार ये गल कही गई डटलो ये कोई सियासी मोर्चा नहीं है ये वार वार उत्थे गल कही जांदी ये भी सियासत नहीं है ये भी डटलो सजेस्ट कर रहे हो भी सियासत नहीं है फिर है की है डटलो सर्वाइवल दा इक अटेम्प्ट है कि मैं उत्थे 10 ग्रुप ने किवें कह सकदे हो सवाल यही है सवाल यही है निकल के बाहर आ रही है बरगाड़ी तो अगे की है सवाल बड़ा महत्वपूर्ण है ब्रेक तो वापस आके फिर पूछूंगा जरूर सवाल असं यह पूछ रहे हैं कि सूबा सरकार 15 दिनों का अल्टीमेटम बरगाड़ी इंसाफ दवाएगा कैप्टन जनरल सिद्धू फिर दोबारा मैं थोड़े को वापस आना चाहूंगा कैप्टन जनरल सिद्धू तुम एक गल कही है हमने लीडर बहुत ज्यादा होते इन्हों लीडर ग्रुप बहुत है चलो धड़े बहुत है यही कहना चाह रहे हो ना उन्होंने एक लीडर अगे निकल के आएगा वो सारे कौम की नुमाइंदगी करेगा रोस मार्च की नुमाइंदगी करेगा अजिहा संभव लगता है बिल्कुल लगता है क्योंकि तुम कह रहे ना उत्थे नहीं होया उत्थे देखो उत्थे सारे पंथक ग्रुप नहीं सी उत्थे दो आम आदमी पार्टी भी सी दोनों ग्रुप वह भी सी उत्थे दो आम आदमी दो नैचो नहीं एक खैरे दी एक भगवंत मान दी और बाकी होर जिहड़े पंथक ग्रुप सीगे लेकिन वह पंथक ग्रुप नूं आपसे सलाह मशवरा करके लाइन देणगे लेकिन वो इस स्टेज तो लाइन नहीं सी दित्ती जा सकदी हुण मशवरे चल रहे ने असीं भी जा रहे चलो मैं सवाल सीधा कर देना तुहानूं कैप्टन जनरल सिद्धू जिहड़ा भी इस इकट्ठ की ज इस मोर्चे की अगवाई करने वाला वो जिहड़ा गुरमर्यादा के हिसाब नाल सिद्धांतक तौर पर वह लीडर होगा ज जिन्हों मर्जी कमान सौंप दी जाऊगी बिल्कुल सिद्धांतक तौर पर जिहड़ा चल रहा पंथक सिद्धांत पर चलेगा वह लीडर होगा जिन्हों मर्जी किवें कमान सौंप सकते हैं असी धनवादी मेरी गल सुन लो असी बड़े धनवादी हाँ सुखपाल सिंह खैरा दे जिन्हें पंथक मुद्दे लैके किया लेकिन ओदा कोई मुहांदरा तो पंथक होना चाहिए ना सिर मुंह तो पंथक होना चाहिए वो इस करके असी बड़े धनवादी असी ये नहीं कहते कि उन्हें माड़ा काम किया उन्होंने बड़ा अच्छा काम किया बहुत वधिया उन्हें अवेयरनैस लैंदी है लेकिन लीडर तो पंथक ग्रुप चो निकलेगा ठीक है हम सवाल तुहाडे कोले आ जी लो तुसीं वार वार कहिंदे स्टेटमेंट उत्थे दित्ती जावे जिहड़ी गल इन्हां ने कही है कि एक पंथक सिद्धांतां ते खरा उतरन वाला ही कौम दी नुमाइंदगी कर सकता है उस सब दे विचाले इहो जिही स्टेटमेंट किवें दित्ती जा सकदी देखो जिहड़ी गल इह कह देणी वी उत्थे पॉलिटिक्स नहीं कहेगी पॉलिटिक्स ते धर्म नूं स्पिरिचुअलिटी नूं मैटाफिजिकल ते फिजिकल नूं सैपरेट नहीं कीता जा सकदा सिखिज़म दे विच ठीक है इह मैं नहीं कह रहा गुरु नानक ने कही आ सारे गुरु साहिबान ने उस दे उत्ते फुल चढ़ाए आ तो इस किस्म की स्टेटमेंट जी ये लोग देंगे आ उ सिखिज़म के खिलाफ आ
ਉਹ ਸਿੱਖ ਮੀਰੀ ਪੀਰੀ ਜਿਹੜਾ ਇੱਕ ਸਿਧਾਂਤ ਆ, ਦੋ ਸਿਧਾਂਤ ਨਹੀਂ ਹੈਗੇ ਸਿੱਖ ਕਿਸਮ ਦੇ ਵਿੱਚ ਰੱਬ ਦਾ ਵਾਸਤਾ ਹੈ। ਟ੍ਰਾਈ ਟੂ ਅੰਡਰਸਟੈਂਡ, ਟ੍ਰਾਈ ਟੂ ਲੈਟ ਮੀ ਸੇ, ਲੈਟ ਮੀ ਸੇ ਇੱਥੇ ਇਹੋ ਜਿਹੇ ਇਕੱਠੇ ਚ ਸਟੇਟਮੈਂਟ ਨਹੀਂ ਦਿੱਤੀ ਜਾਂਦੀ, ਦਿਆਂਗੇ ਸਟੇਟਮੈਂਟ, ਵੇਟ ਫਾਰ ਫਿਊ ਡੇਜ਼। ਜਿਹੜਾ ਭਾਈ ਗੁਰਦਾਸ ਆ ਉਹ ਕਹਿੰਦਾ ਮਾਰਿਆ ਸਿੱਕਾ ਜਗਤ ਵਿੱਚ, ਸਿੱਕਾ ਕੌਣ ਮਾਰਦਾ ਜੀ, ਸਿੱਕਾ ਤਾਂ ਪੋਲੀਟੀਕਲ ਲੀਡਰਸ਼ਿਪ ਹੀ ਮਾਰਦੀ ਆ, ਰਾਜੇ ਮਹਾਰਾਜੇ ਹੀ ਮਾਰਦੇ ਆ, ਸੋਵਰਨਸ ਹੀ ਮਾਰਦੇ ਆ। ਤੋ ਗੁਰੂ ਨਾਨਕ ਦੀ ਜਿਹੜੀ ਆਈਡੀਓਲੋਜੀ ਆ ਉਸਦੀ ਐਕਸਪਲੇਨੇਸ਼ਨ ਇੰਟਰਪ੍ਰੀਟੇਸ਼ਨ ਭਾਈ ਗੁਰਦਾਸ ਤਾਂ ਵੱਡੀ ਦੇ ਨਹੀਂ ਸਕਦਾ ਕੋਈ। ਤੋ ਇਸ ਕਰਕੇ ਮੇਰੀ ਇਹ ਐਕਸਪੈਕਟੇਸ਼ਨ ਸੀ ਜਿਹੜੀ ਬਿਲਾਈ ਹੋਈ ਆ ਕਿ ਉਸ ਤੋਂ ਇੱਕ ਐਸੀ ਕਮਾਲ ਦੀ ਸਟੇਟਮੈਂਟ ਆਉਂਦੀ ਜਿਹਦੇ ਨਾਲ ਹਰ ਜਿਹੜਾ ਸਿੱਖ ਦਾ ਸੈਕਸ਼ਨ ਆ ਉਸਦੀ ਤਸੱਲੀ ਹੋ ਜਾਂਦੀ, ਉਸਦੀ ਸੈਟਿਸਫੈਕਸ਼ਨ, ਉਸਦੀ ਐਕਸਪੈਕਟੇਸ਼ਨ ਆ ਜਿਹੜੀਆਂ ਉਹ ਫੁਲਫਿਲ ਹੋ ਜਾਂਦੀ। ਕਿਸ ਵੱਲੋਂ ਹੁੰਦੀ? ਤੁਸੀਂ ਕਿਹਨੂੰ, ਤੁਸੀਂ ਕਿਹਨੂੰ ਲੀਡਰ ਦੇਖਦੇ ਹੋ? ਲੀਡਰ ਜਿਹੜੇ ਉੱਥੇ ਹੈਗੇ ਆ, ਜਿਹੜੇ ਉੱਥੇ ਦੇਖੋ, ਮੈਂ ਇੱਕ ਹੋਰ ਕਹਿੰਦਾ, ਇਹ ਸਿੱਧੂ ਸਾਹਿਬ ਨੂੰ ਮੈਂ ਬੜਾ, ਆਈ ਰਿਸਪੈਕਟ ਦਿਸ ਮੈਨ, ਲੇਕਿਨ ਕਿਸੇ ਇੱਕ ਲੀਡਰ ਜਿਹੜੇ ਛੋਟੇ ਛੋਟੇ ਧੜੇ ਆ ਉਸਦੇ ਕਿਸੇ ਪ੍ਰੈਜ਼ੀਡੈਂਟ ਨੂੰ ਤਾਂ ਕਹੋ ਵੀ ਤੂੰ ਰਿਜ਼ਾਈਨ ਕਰ ਦੇ। ਜੇ ਉਹ ਪ੍ਰੈਜ਼ੀਡੈਂਟ ਉਹ ਰਿਜ਼ਾਈਨ ਕਰਨਗੇ ਉਹਨਾਂ ਦੀ ਇੱਕ ਆਊਟਫਿਟ ਬਣੇਗੀ, ਇੱਕ ਸੁਮੇਲ ਹੋਏਗਾ, ਤਾਂ ਫਿਰ ਪਤਾ ਲੱਗੇਗਾ ਵੀ ਜਿਹੜੀ ਲੀਡਰਸ਼ਿਪ ਆ ਉਹ ਇਹ ਕਰਾ ਸਕੀ ਆ ਜਾਂ ਨਹੀਂ ਕਰਾ ਸਕੀ। ਤੋ ਉਹ ਤਾਂ ਆਪਣੇ ਆਪਣੇ ਧੜਿਆਂ ਦੇ ਵਿੱਚ ਉੱਥੇ ਗਏ ਆ ਨਾ, ਉਹ ਸਮਰਪਿਤ ਹੋ ਕੇ ਨਹੀਂ ਗਏ, ਉਹ ਪੰਥ ਨੂੰ ਸਮਰਪਿਤ ਹੋ ਕੇ ਨਹੀਂ ਗਏ, ਉਹ ਇਸ ਇਕੱਠ ਨੂੰ ਸਮਰਪਿਤ ਹੋ ਕੇ ਨਹੀਂ ਗਏ, ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਸਮਰਪਿਤ ਹੋ ਕੇ ਨਹੀਂ ਗਏ। ਜਿਹੜੀ ਜਨਤਾ ਹੈ, ਜਿਹੜੀ ਜਨਤਾ ਹੈ, ਇਕੱਠ ਸੀ ਉਹ ਇਕੱਠਾ, ਜਿਹੜੇ ਲੀਡਰ ਹੈ ਉਹ ਧੜਿਆਂ 'ਚ ਵੰਡੇ ਹੋਏ। ਇਹ ਤਾਂ ਹੁਣ ਉਹ ਦੱਸਣ, ਮੈਂ ਤਾਂ ਉਸ ਧੜੇ ਦੇ ਵਿੱਚ ਕਿਸੇ 'ਚ ਹੈ ਨਹੀਂ, ਨਾ ਗੁਰਤੇਜ ਸਿੰਘ ਉਸ ਧੜੇ 'ਚ ਆ। ਇਹ ਜਿਹੜੇ ਧੜੇ ਜਿਹੜੇ ਉੱਥੇ ਗਏ ਆ, ਜਿਹੜੀ ਉੱਥੇ ਲੀਡਰਸ਼ਿਪ ਆ, ਜਿਹਨਾਂ ਦੇ ਕੋਲ ਸਟੇਜ ਸੀ, ਉਹ ਇਸ ਗੱਲ ਦੀ ਜਵਾਬ ਦੇਣ ਕਿ ਉਹ ਇਸ ਕਿਸਮ ਦੀ ਇੱਕ ਯੂਨੈਨੀਮਸ, ਇੱਕ ਕਾਮਨ ਸਟੇਟਮੈਂਟ ਕਿਉਂ ਨਹੀਂ ਦੇ ਸਕੇ, ਉਹਨਾਂ ਨੇ ਕਿਉਂ ਪੋਸਟਪੋਨ ਕੀਤੀ, ਤਰੀਕ ਲੈ ਲਈ। ਜਿਵੇਂ ਕੋਈ ਜਿਸੇ ਕਿ ਵਕੀਲ ਦੇ ਕੋਲ ਕੋਈ ਆਰਗੂਮੈਂਟ ਨਾ ਹੋਵੇ, ਐਵੀਡੈਂਸ ਨਾ ਹੋਵੇ, ਕਹਿੰਦਾ ਜੱਜ ਸਾਹਿਬ ਮੈਨੂੰ ਤਰੀਕ ਦੇ ਦਿਓ, ਮੇਰੀ 14 ਤਰੀਕ ਦਾ ਇੰਤਜ਼ਾਰ ਕਰ ਰਹੇ ਸੀ ਨਾ, ਉਦੋਂ ਸਮਾਗਮ ਹੈਗੇ ਉਹਨਾਂ ਦਾ, ਉਹ ਵੀ ਇੰਤਜ਼ਾਰ ਹੋ ਸਕਦਾ ਕਿ ਨਹੀਂ, ਵਜ੍ਹਾ ਨਾ ਮੰਨੀਏ? ਨਹੀਂ, ਉਹ ਸਮਾਗਮ ਕਰੋ ਜੀ ਸਦਕੇ ਕਰੋ, ਲੇਕਿਨ ਤੁਸੀਂ ਤਰੀਕ ਕਿਸ ਚੀਜ਼ ਲਈ ਆ? ਤਰੀਕ ਤੁਸੀਂ ਲਈ ਆ ਵੀ ਅਸੀਂ ਉਦੋਂ ਤੱਕ ਟਾਈਮ ਦਿੰਦੇ ਹਾਂ, ਉਦੋਂ ਤੱਕ ਫੈਸਲਾ ਲੈ ਲਾਂਗੇ ਅਸੀਂ। ਠੀਕ ਹੈ, ਗੁਰਤੇਜ ਸਿੰਘ 7 ਤਰੀਕ ਦਾ ਦਿਹਾੜਾ ਕਿਉਂ ਚੁਣਿਆ ਗਿਆ? 14 ਤਰੀਕ ਨੂੰ ਸਮਾਗਮ ਹੈ, 12 ਨੂੰ ਸ਼ੁਰੂ ਕਰਨਾ, 14 ਨੂੰ ਸਮਾਗਮ, ਉੱਥੇ ਭੋਗ ਪੈਣ, 7 ਤਰੀਕ ਹੀ ਕਿਉਂ ਚੁਣੀ ਗਈ? ਤੁਹਾਨੂੰ ਕੀ ਲੱਗਦਾ? ਦੇਖੋ, ਗੱਲ ਇਹ ਹੈ, ਉਹਨਾਂ ਨੇ ਆਪਣਾ ਐਕਸਪ੍ਰੈਸ਼ਨ ਦੇਣਾ ਸੀ ਔਰ ਉਹਨਾਂ ਨੇ ਅਲਟੀਮੇਟਮ ਵਾਸਤੇ ਕੁਝ ਟਾਈਮ ਦੇਣਾ ਸੀ, ਸ਼ਾਇਦ ਇਸ ਅੰਦਾਜ਼ੇ ਨਾਲ ਇਹ ਤਰੀਕ ਚੁਣੀ ਗਈ ਹੈ। ਮੈਂ ਜਿਹੜਾ ਤੁਸੀਂ ਇੱਕ ਵਾਰੀ ਕਹਿ ਬੈਠੇ ਉਹ ਗੱਲ ਮੈਨੂੰ ਸੱਚੀ ਲੱਗਦੀ ਹੈ ਕਿ ਲੋਕਾਂ ਦਾ ਕੋਈ ਧੜਾ ਨਹੀਂ ਸੀ, ਲੋਕ ਉੱਥੋਂ ਐਕਸਪੈਕਟ ਕਰਦੇ ਆ ਰੈਵੋਲਿਊਸ਼ਨ, ਔਰ ਲੋਕ ਰੈਵੋਲਿਊਸ਼ਨ ਲਿਆਉਣਗੇ। ਮੈਂ 89 ਦੇ ਵਿੱਚ, 90 ਦੇ ਵਿੱਚ ਰੈਵੋਲਿਊਸ਼ਨ ਆਉਂਦੀ ਦੇਖੀ ਹੈ, ਮੈਨੂੰ ਪਤਾ ਹੈ ਕਿਸ ਤਰ੍ਹਾਂ ਨਾਲ ਇਹ ਲੋਕਾਂ ਦਾ ਵਿਲ ਜਿਹੜਾ ਹੈ ਅਖੀਰ ਦੇ ਉੱਤੇ ਆਪਣੇ ਆਪ ਨੂੰ ਅਸਰਟ ਕਰਦਾ ਹੈ। ਦੋ ਦਿਨ ਪਹਿਲਾਂ ਨਹੀਂ ਸੀ ਕੋਈ ਕਹਿ ਸਕਦਾ ਕਿ ਕੌਣ ਜਿੱਤੇਗਾ, ਕਿਹਨੂੰ ਵੋਟਾਂ ਪੈਣੀਆਂ, ਕੀ ਹੋਏਗਾ। ਜੇ ਐਤਕੀ ਵਾਰੀ ਕੁਛ ਲੋਕ ਹਿੰਮਤ ਕਰਕੇ, ਇਹ ਨਹੀਂ ਜ਼ਰੂਰੀ ਹੁੰਦਾ ਕਿ ਇੱਕੋ ਹੀ ਲੀਡਰ ਹੋਵੇ ਔਰ ਉਸੇ ਧੜੇ 'ਚੋਂ ਆਵੇ, ਉਸੇ ਬਰਗਾੜੀ ਦੇ ਵਿੱਚੋਂ ਨਿਕਲੇ, ਫਲਾਨਾ ਹੋਵੇ, ਯੇ ਹੋਵੇ, ਵੋ ਹੋਵੇ। ਜੇ ਕੋਈ ਯਕੀਨ ਦਵਾ ਦੇਵੇ ਸਿੱਖਾਂ ਨੂੰ, ਪੰਜਾਬ ਨੂੰ, ਕਿ ਉਹ ਨਿਰਪੱਖ ਹੋ ਕੇ ਸਭ ਦੇ ਭਲੇ ਵਾਸਤੇ ਔਰ ਪੰਜਾਬ ਦੇ ਇੱਕ ਬਿਹਤਰੀ ਵਾਸਤੇ ਇਸ ਤਰ੍ਹਾਂ ਦਾ ਕੰਮ ਕਰਨਾ ਚਾਹੁੰਦਾ ਹੈ ਕਿ ਲੀਡਰ ਆਪਣੇ ਖੜੇ ਕਰਕੇ ਆਪਣੇ ਲੋਕਾਂ ਨੂੰ ਜਿਤਾਓ ਔਰ ਆਪਣੇ ਹੱਥਾਂ ਨਾਲ ਨਿਆਂ ਲਾਓ। ਗੁਰਤੇਜ ਸਿੰਘ ਜੀ, ਠੀਕ ਹੈ, ਤੁਹਾਡੀ ਸਟੇਟਮੈਂਟ ਆ ਜਿਹੜੀ ਉਹ ਕੁਛ ਹੱਦ ਤੱਕ ਠੀਕ ਹੋ ਸਕਦੀ ਹੈ। ਗੁਰਤੇਜ ਸਿੰਘ ਜੀ, ਮੇਰਾ ਸਵਾਲ ਇਹ ਹੈਗਾ ਕਿ ਜੇ ਇਹੋ ਜਿਹੇ ਇਕੱਠ ਹੋਏ ਆ, ਇਹਦਾ ਮਤਲਬ ਇਹ ਹੈ ਕਿ ਕੋਈ ਨਵਾਂ ਅਕਾਲੀ ਦਲ ਹੀ ਨਿਕਲੂਗਾ ਫਿਰ? ਅਕਾਲੀ ਦਲ ਦਾ ਮੁਖੌਟਾ ਪਾ ਕੇ ਕਿਸ ਤਰ੍ਹਾਂ ਨਾਲ ਇਹਨਾਂ ਲੋਕਾਂ ਨੇ ਅਕਾਲੀ ਦਲ ਤਾਂ ਹੈਗਾ, ਉਹਨੂੰ ਸੰਭਾਲਣ ਦੀ ਲੋੜ ਹੈ ਔਰ ਇਹਦੇ ਚੋਂ ਇੱਕ ਇੰਨਾ ਵਧੀਆ ਗਰੁੱਪ ਨਿਕਲਣਾ ਚਾਹੀਦਾ, ਨਿਕਲਣਾ ਚਾਹੀਦਾ ਹੈ। ਔਰ ਮਤਲਬ ਇਹ ਹੈ ਕਿ ਕੋਸ਼ਿਸ਼ ਤਾਂ ਇਹੀ ਹੈ ਕਿ ਸੱਚੇ ਸੁੱਚੇ ਬੰਦੇ ਅੱਗੇ ਆਉਣ ਔਰ ਪੰਥ ਦੀ ਵਾਗਡੋਰ ਸੰਭਾਲਣ, ਤਾਂ ਕਿ ਅਸੀਂ ਆਪਣੇ ਪੰਜਾਬ ਦੀ, ਆਪਣੇ ਭਾਈਚਾਰੇ ਦੀ ਨੁਮਾਇੰਦਗੀ ਜਿਹੜੀ ਹੈ, ਉਹਨਾਂ ਨੂੰ ਜਿੰਨੀਆਂ ਵੀ ਸਾਡੀਆਂ ਊਣਤਾਈਆਂ ਆ ਚੁੱਕੀਆਂ ਨੇ ਉਹਨਾਂ 'ਚ ਅਸੀਂ ਸੁਧਾਰ ਲਿਆ। ਅਮਰਿੰਦਰ ਸਿੰਘ ਜੀ, ਦੇਖੋ, ਅਕਾਲੀ ਦਲ ਦੇ ਹੁੰਦਿਆਂ
ਇਹ ਸਭ ਕੁਝ ਹੋਇਆ ਅਕਾਲੀ ਦਲ ਸਰਕਾਰ ਦੇ ਵੇਲੇ, ਅਕਾਲੀ ਦਲ ਦੇ ਵੇਲੇ ਇਹ ਖਤਰਾ ਪੈਦਾ ਹੋਇਆ, ਹੁਣ ਅਕਾਲੀ ਦਲ ਨੂੰ ਖਤਰਾ ਤੇ ਉਸ ਖਤਰੇ ਨਾਲ ਨਜਿੱਠਣ ਦੇ ਲਈ ਇਸ ਇਕੱਠ ਵਿੱਚੋਂ ਕੁਝ ਨਾ ਕੁਝ ਨਿਕਲ ਰਿਹਾ। ਦੇਖੋ ਕੇ ਪੀ, ਕਈ ਗੱਲਾਂ ਹੋ ਗਈਆਂ, ਮੈਂ ਜਵਾਬ ਵਾਰੀ ਵਾਰੀ ਦਾਂਗਾ। ਪਹਿਲਾਂ ਤਾਂ ਗੁਰਤੇਜ ਸਿੰਘ ਜੀ ਦੀ ਗੱਲ ਜਿਹੜੀ ਹੈ ਕਿ ਅਕਾਲੀ ਦਲ ਬਹੁਤ ਬਦਨਾਮ ਹੋ ਗਿਆ, ਮੈਂ ਇਸ ਦੇ ਨਾਲ ਇਤਫਾਕ ਨਹੀਂ ਰੱਖਦਾ। ਅਕਾਲੀ ਦਲ ਦੀ ਲੀਡਰਸ਼ਿਪ ਜਿਹੜੀ ਹੈ ਉਹ ਜ਼ਰੂਰ ਬਦਨਾਮ ਹੋ ਗਈ ਹੈ। ਜੇ ਕੋਈ ਉਹਦੇ ਵਿੱਚ ਤਬਦੀਲੀ ਆਉਂਦੀ ਹੈ ਤਾਂ ਪੰਜਾਬ ਦੇ ਲੋਕ ਫਿਰ ਉਹਦੇ 'ਤੇ ਵਿਸ਼ਵਾਸ ਕਰਨਗੇ, ਮੇਰਾ ਮੰਨਣਾ ਹੈ। ਤੇ ਤੁਹਾਨੂੰ ਲੱਗਦਾ ਵੀ ਅਕਾਲੀ ਦਲ ਦੀ, ਤੁਹਾਨੂੰ ਲੱਗਦਾ ਕਿ ਅਕਾਲੀ ਦਲ ਦੀ ਇਮੇਜ ਹਜੇ ਹੈਗੀ? ਮੁੰਨੀ ਨਾਲੋਂ ਜ਼ਿਆਦਾ ਬਦਨਾਮ ਹੈ, ਲੀਡਰਸ਼ਿਪ ਹੈ ਹਾਂ, ਲੇਕਿਨ ਅਕਾਲੀ ਦਲ ਦਾ ਜਿਹੜਾ ਥੱਲੇ ਵਾਲਾ ਕੈਡਰ ਹੈ ਉਹ ਅਜੇ ਵੀ ਖੜਾ ਹੈ। ਪਾਰਟੀ ਬਦਨਾਮ ਹੈ ਕਿ ਲੀਡਰ ਬਦਨਾਮ? ਲੀਡਰ ਬਦਨਾਮ, ਲੀਡਰ ਬਦਨਾਮ ਹੋਇਆ? ਹਾਂ, ਲੀਡਰ ਬਦਨਾਮ ਹੈ। ਬਤੌਰ ਅਕਾਲੀ ਦਲ ਦੇ ਮੈਂਬਰ ਐਡਮਿਟ ਕਰ ਰਹੇ, ਮੈਂ ਬਿਲਕੁਲ ਐਡਮਿਟ ਕਰ ਰਿਹਾ ਕਿ ਅਕਾਲੀ ਦਲ ਦੀ ਲੀਡਰਸ਼ਿਪ ਦੇ ਵਿੱਚ ਤਬਦੀਲੀ ਆਏਗੀ ਤੇ ਉਹ ਪੰਜਾਬ ਨੂੰ ਦੁਬਾਰਾ ਲੀਡ ਕਰਨਗੇ, ਮੇਰਾ ਇਹ ਮੰਨਣਾ ਹੈ। ਲੇਕਿਨ ਦੂਸਰੀ ਗੱਲ ਜਿਹੜੀ ਹੈ, ਕੈਪਟਨ ਸਾਹਿਬ ਨੇ ਗੱਲ ਕੀਤੀ ਹੈ ਕਿ ਬਈ ਉੱਥੇ ਆਮ ਆਦਮੀ ਦੇ ਦੋਨੋਂ ਧੜੇ ਮੌਜੂਦ ਸੀਗੇ, ਆਮ ਆਦਮੀ ਦੇ ਦੂਸਰੇ ਧੜੇ ਨੂੰ ਉੱਥੇ ਬੁਲਾਇਆ ਗਿਆ, ਲਾਸਟ ਮੂਮੈਂਟ 'ਤੇ ਬੁਲਾਇਆ ਗਿਆ, ਵਿਲਫੁਲੀ ਬੁਲਾਇਆ ਗਿਆ ਕਿ ਆਮ ਆਦਮੀ ਦਾ ਪਹਿਲਾ ਧੜਾ ਉਹ ਚਮਕ ਨਾ ਜਾਏ। ਸੋ ਉੱਥੇ ਜਿਹੜੀ ਪੋਲਿਟਿਕਸ ਚੱਲ ਰਹੀ ਹੈ, ਆਮ ਆਦਮੀ ਸਪੋਰਟਿਵ ਇਕੱਠ ਸੀਗਾ? ਨਹੀਂ, ਫਿਰ ਆਮ ਆਦਮੀ ਉਹ ਕਿਉਂ ਸੱਦਿਆ ਗਿਆ? ਫਿਰ ਦੂਜਾ ਤੜਾ ਜੇ ਤੁਸੀਂ ਕਹਿ ਰਹੇ ਹੋ ਸੱਦਿਆ ਗਿਆ, ਕਿੰਨੇ ਸੱਦਿਆ ਤੇ ਕਿਉਂ ਸੱਦਿਆ? ਉਹ ਜਿਹੜੇ ਬੰਦੇ ਉੱਥੇ ਸਟੇਜ ਦੇ ਉੱਪਰ ਬੈਠੇ ਆ ਉਹਨਾਂ ਦੀ ਆਪਸ ਦੇ ਵਿੱਚ ਪਾਵਰ ਸਟਰਗਲ ਚੱਲ ਰਹੀ ਹੈ। ਉਹ ਪਾਵਰ ਮੈਂ ਜੋ ਦੇਖ ਰਿਹਾ ਉਹ ਪਾਵਰ ਸਟਰਗਲ ਚੱਲ ਰਹੀ ਹੈ। ਕੁਝ ਬੰਦੇ ਖੈਰੇ ਨਾਲ ਖੜੇ ਆ ਤੇ ਉਹਨੂੰ ਖੈਰੇ ਨੂੰ ਕਿਵੇਂ ਡਾਊਨ ਕਰਨਾ ਹੈ, ਉਹਦਾ ਜਿਹੜਾ ਕਾਊਂਟਰ ਹੈ ਉਹਨਾਂ ਨੂੰ ਬੁਲਾਓ। ਦੂਜੀ ਗੱਲ, ਤੁਸੀਂ ਉਹ ਸਾਰੀ ਵੀਡੀਓ ਚੱਕ ਕੇ ਨੋਟ ਕਰ ਲਓ, ਜਿੰਨੀ ਦੇਰ ਤੱਕ ਆਮ ਆਦਮੀ ਦਾ ਇੱਕ ਧੜਾ ਸਟੇਜ 'ਤੇ ਰਿਹਾ, ਖੈਰਾ ਗਰੁੱਪ ਉਸ ਸਟੇਜ 'ਤੇ ਨਹੀਂ ਆਇਆ, ਉਹਨਾਂ ਦੇ ਜਾਣ ਤੋਂ ਬਾਅਦ ਉਹ ਆਇਆ। ਸੋ ਉਹਦੇ ਵਿੱਚੋਂ ਮਾਰਚ ਕਰਕੇ ਪੰਜ ਘੰਟੇ ਲੱਗੇ ਉੱਥੋਂ, ਉਹਦਾ ਨਾਮ ਤਾਂ ਲਿਆ ਜਾ ਸਕਦਾ ਸੀ, ਉਹਦਾ ਨਾਮ ਤਾਂ ਲਿਆ ਜਾ ਸਕਦਾ ਸੀ, ਉਹਦਾ ਨਾਮ ਦੁਨੀਆ ਨੂੰ ਪਤਾ ਸੀ ਉਹ ਮਾਰਚ ਕਰਕੇ ਆ ਰਿਹਾ, ਉਹਦਾ ਨਾਮ ਨਹੀਂ ਲਿਆ ਗਿਆ, ਲੈਣਾ ਸਾਰੀ ਦੁਨੀਆ ਨੂੰ ਪਤਾ ਉਹਦਾ ਨਾਮ ਨਹੀਂ ਲਿਆ ਗਿਆ, ਕਾਹਦੇ ਵਾਸਤੇ ਨਾਮ ਲੈਣਾ? ਕੰਟਰੀਬਿਊਟ ਕਰ ਰਿਹਾ ਬੰਦਾ, ਸਾਰੀ ਦੁਨੀਆ ਨੂੰ ਪਤਾ ਸੀ, ਖੈਰਾ ਪ੍ਰੋਗਰਾਮ ਹੀ ਖੈਰੇ ਨੇ ਦੱਸਿਆ। ਫਤਿਹ ਸਿੰਘ ਜੀ ਤੁਸੀਂ ਦੱਸ ਦਿਓ ਕਿ ਕੀ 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 ਕਰੀਏ? ਦੇਖੋ, ਇਹ ਵਾਲ ਦੀ ਖਲ ਲਾਉਣ ਵਾਲੀ ਗੱਲ ਹੈ, ਕੋਈ ਵੀ ਉੱਥੇ ਜਿਹੜੇ ਧੜੇ ਨਹੀਂ ਸਨ, ਲੋਕ ਆਪ ਮੁਹਾਰੇ ਆਏ ਸੀ। ਮੈਂ ਲੋਕਾਂ ਦੀ ਗੱਲ ਨਹੀਂ ਕਰ ਰਿਹਾ, ਮੈਂ ਸਟੇਜ ਦੀ ਗੱਲ ਕਰ ਰਿਹਾ, ਲੋਕ ਮੰਚ ਦੀ ਗੱਲ ਕਰਦੇ। ਦੇਖੋ, ਲੋਕਾਂ ਦੀ ਗੱਲ ਦਾ ਲੋਕਾਂ ਦੀ ਜੋ ਪ੍ਰਵੇਲ ਕਰਨੀ ਹੈ, ਸ਼ਾਹ ਮੁਹੰਮਦ ਦਾ ਅੰਤ ਨੂੰ ਸੋਈ ਹੋਣੀ, ਜਿਹੜੀ ਕਰੇਗਾ ਖਾਲਸਾ ਪੰਥ ਮੀਆਂ, ਜਿਹੜੇ ਉਹ ਲੋਕ ਹਨਗੇ ਉਹੀ ਆਪਣੇ ਆਪ ਨੂੰ ਅਸਰਟ ਕਰਨਗੇ। ਲੋਕ ਹੀ ਬਾਰ ਬਾਰ ਅਸਰਟ ਕਰ ਰਹੇ ਹੈ, ਦੋ ਤਿੰਨ ਵਾਰ ਇਹਨਾਂ ਨੂੰ ਅਜ਼ਮਾ ਚੁੱਕੇ ਹੈ। ਜੇ ਲੀਡਰਸ਼ਿਪ ਇਹਨਾਂ ਦੇ ਲੋਕਾਂ ਦੇ ਜਜ਼ਬਿਆਂ ਦੇ ਹਾਣ ਦੀ ਨਹੀਂ ਹੋਏਗੀ ਤਾਂ ਇਹ ਵੀ ਇੱਕ ਅਕਾਲੀ ਲੀਡਰਸ਼ਿਪ ਵਾਂਗੂ ਪਿੱਛੇ ਪੈ ਜਾਏਗੀ। ਹੁਣ ਇਹ ਕਹਿੰਦੇ ਨੇ ਕਿ ਜੀ ਅਕਾਲੀ ਲੀਡਰਸ਼ਿਪ ਤਾਂ ਬੜੀ ਬਦਲ ਕੇ ਆ ਜਾਣਗੇ, ਨਵੇਂ ਲੀਡਰ ਆ ਜਾਣਗੇ। ਨਵੇਂ ਕਿੱਥੋਂ ਲਿਆਓਗੇ? ਆਹੀ ਲੋਕ ਹਨਗੇ ਜਿਹੜੇ ਕਿ 10-10 ਸਾਲ, 15-15 ਸਾਲ, 25-25 ਸਾਲ ਉਹਨਾਂ ਲੋਕਾਂ ਦੀਆਂ ਜੁੱਤੀਆਂ ਚੱਟੀ ਗਏ ਹੈ, ਜਿਹਨਾਂ ਲੋਕਾਂ ਨੇ ਪੰਜਾਬ ਦਾ ਕੱਖ ਨਹੀਂ ਸਵਾਰਿਆ, ਔਰ ਜਿਹਨਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਅੱਖੀਂ ਹੁੰਦਿਆਂ ਵੇਖਿਆ ਔਰ ਚੁੱਪ ਕਰਕੇ, ਉਹ ਜਿਵੇਂ ਮਹਾਤਮਾ ਗਾਂਧੀ ਦੇ ਕਹਿੰਦੇ ਆ ਬਾਂਦਰ ਹਨਗੇ ਤਿੰਨ, ਉਸ ਤਰ੍ਹਾਂ ਅੱਖਾਂ ਦੇ ਉੱਤੇ ਪੱਟੀ ਬੰਨ ਕੇ, ਕੰਨਾਂ ਦੇ ਉੱਤੇ ਹੱਥ ਰੱਖ ਕੇ ਬੈਠੇ ਦੇਖਦੇ ਰਹੇ, ਮੂਕ ਦਰਸ਼ਕ ਬਣ ਕੇ ਇਹਨਾਂ ਲੋਕਾਂ ਦੇ ਵਿੱਚ ਜਿਹੜੇ ਇਹਨਾਂ ਨੂੰ ਬਰਦਾਸ਼ਤ ਕਰਦੇ ਰਹੇ, ਇਹਨਾਂ ਦੇ ਵਿੱਚੋਂ ਕਿਵੇਂ ਨਵੀਂ ਲੀਡਰਸ਼ਿਪ ਕੱਢੋਗੇ? ਚਲੋ, ਇੱਕ ਹੋਰ ਛੋਟਾ ਬ੍ਰੇਕ ਲਵਾਂ, ਬ੍ਰੇਕ ਤੋਂ ਵਾਪਸ ਆਵਾਂਗੇ, ਸਵਾਲ ਇਹ ਪੁੱਛਾਂਗੇ ਬ੍ਰੇਕ ਤੋਂ ਬਾਅਦ ਵਾਪਸ ਆ ਕੇ ਕਿ ਅਲਟੀਮੇਟਮ ਲੀਡਰਸ਼ਿਪ ਪੈਦਾ ਕਰਨ ਲਈ ਰੱਖਿਆ ਗਿਆ ਜਾਂ ਅਲਟੀਮੇਟਮ ਹੈ ਇਨਸਾਫ ਦਵਾਉਣ ਦੇ ਲਈ ਰੱਖਿਆ ਗਿਆ? ਸਵਾਲ ਬੜਾ ਮਹੱਤਵਪੂਰਨ ਹੈ, ਦੁਬਾਰਾ ਫਿਰ ਪੁੱਛਾਂਗੇ, ਪਹਿਲਾਂ ਵੀ ਪੁੱਛ ਚੁੱਕੇ ਇੱਕ ਵਾਰੀ, ਥੋੜ੍ਹੀਆਂ ਚੀਜ਼ਾਂ ਸਾਹਮਣੇ ਆ ਰਹੀਆਂ, ਪਰ ਅਸਲ ਜਿਹੜੀਆਂ ਇਸ ਦੇ ਪਿੱਛੇ ਸਰ ਲੁਕਿਆ ਹੋਇਆ ਪੜਾ ਹੈਗਾ, ਉਸ ਨੂੰ ਸਮਝਣ ਦੀ ਕੋਸ਼ਿਸ਼ ਕਰਨੀ ਜ਼ਰੂਰੀ ਹੈ ਕਿ ਬਰਗਾੜੀ ਤੋਂ ਅੱਗੇ ਬ੍ਰੇਕ ਤੋਂ ਵਾਪਸ ਆ ਰਿਹਾ। ਸਵਾਲ ਬੜਾ ਮਹੱਤਵਪੂਰਨ ਹੈ ਜਿਹੜਾ ਇਸ ਡਿਬੇਟ ਦੇ ਵਿੱਚ ਅਸੀਂ ਪੁੱਛ ਰਹੇ ਹਾਂ, ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਕੀ ਸੂਬਾ ਸਰਕਾਰ ਨੂੰ 15 ਦਿਨਾਂ ਦਾ ਅਲਟੀਮੇਟਮ ਬਰਗਾੜੀ ਨੂੰ ਇਨਸਾਫ ਦਵਾਏਗਾ? ਅਮਰਿੰਦਰ ਸਿੰਘ, ਮੈਂ ਤੁਹਾਡੇ ਕੋਲ ਆਉਣਾ ਚਾਹੂੰਗਾ। ਅਮਰਿੰਦਰ ਸਿੰਘ, ਲੀਡਰਸ਼ਿਪ ਪੈਦਾ ਕਰਨ ਦੇ ਲਈ ਅਲਟੀਮੇਟਮ ਦਿੱਤਾ ਗਿਆ, ਇਨਸਾਫ ਦਵਾਉਣ ਲਈ ਅਲਟੀਮੇਟਮ ਦਿੱਤਾ ਗਿਆ, ਕਿਸ ਚੀਜ਼ ਲਈ ਅਲਟੀਮੇਟਮ ਦਿੱਤਾ ਗਿਆ? ਦੇਖੋ ਕੇ ਪੀ ਜੀ, ਮੈਨੂੰ ਨਹੀਂ ਲੱਗਦਾ ਕਿ ਉੱਥੋਂ ਕੋਈ ਲੀਡਰਸ਼ਿਪ ਨਿਕਲ ਸਕੇਗੀ, ਕਿਉਂਕਿ ਸਟੇਜ ਤੇ ਜਿੰਨੇ ਵੀ ਬੰਦੇ ਬੈਠੇ ਆ ਉਹ ਸਭ ਪਿਛਲੇ 15 ਸਾਲ ਤੋਂ। ਅਮਰਿੰਦਰ ਸਿੰਘ ਜੀ, ਲੀਡਰਸ਼ਿਪ ਤੁਹਾਨੂੰ ਨਹੀਂ ਲੱਗਦਾ ਉੱਥੋਂ ਨਿਕਲ ਸਕੇਗੀ? ਕਿਉਂਕਿ ਤੁਹਾਨੂੰ ਇਹੋ ਲੱਗਦਾ ਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਹੈਗੀਆਂ ਦੂਜੀਆਂ ਉਹ ਪਾੜ ਪਾਉਣ ਵਿੱਚ ਕਾਮਯਾਬ ਹੋ ਜਾਣਗੀਆਂ? ਨਹੀਂ, ਉਹਨਾਂ ਦੀ ਆਪਣੀ ਡਿਸੈਂਸ਼ਨ ਇੰਨੀ ਜ਼ਿਆਦਾ ਕਿ ਉਹ ਦੂਜੇ ਦੇ ਨਾਲ ਬੈਠ ਜਾਂਦੇ, ਆਪਸ ਵਿੱਚ ਇੱਕਜੁੱਟ ਨਹੀਂ ਹੈ, ਆਪਸ ਦੇ ਵਿੱਚ ਇੱਕਜੁੱਟ ਨਹੀਂ ਹੋ ਹੀ ਸਕਦੇ। ਇਹਦਾ ਵੱਡਾ ਕੱਟ ਕਿਵੇਂ ਹੋ ਗਿਆ? ਕੱਟ ਤਾਂ ਗੁਰੂ ਗ੍ਰੰਥ ਸਾਹਿਬ ਦੇ ਨਾਮ ਤੇ ਹੈ, ਜੇ ਉਹ ਕੱਟ ਨਹੀਂ ਹੁੰਦਾ ਤੇ ਲੀਡਰਾਂ ਦੇ ਨਾਮ ਤੇ ਕਿਸੇ ਨਾਮ ਤੇ ਕੱਟ ਨਹੀਂ ਹੋਇਆ, ਨਾਮ ਤੇ ਤੁਸੀਂ ਖਾਰਜ ਕਰਦੇ ਹੋ ਸਾਰੇ ਲੀਡਰਾਂ ਨੂੰ? ਮੈਂ ਕਹਿੰਦਾ ਜੀ, ਇਹਨਾਂ ਦੇ ਨਾਮ ਤੇ ਕੱਟ ਨਹੀਂ ਹੋਇਆ, ਲੀਡਰ ਦੇ ਨਾਮ ਤੇ ਕਿਸੇ ਲੀਡਰ ਦੇ ਨਾਮ ਤੇ ਕੱਟ ਨਹੀਂ ਹੋਇਆ? ਇਹੀ ਸਟੇਟ ਗੁਰੂ ਗ੍ਰੰਥ ਸਾਹਿਬ ਦੇ ਨਾਮ ਤੇ ਕੱਟ ਹੋਇਆ, ਗੁਰੂ ਗ੍ਰੰਥ ਸਾਹਿਬ ਦੇ ਨਾਮ ਤੇ ਕੱਟ ਹੋਇਆ, ਕਿਸੇ ਲੀਡਰ ਦੇ ਨਾਮ ਤੇ ਕੱਟ ਨਹੀਂ ਹੋਇਆ। ਕਾਲ ਕਿੰਨੇ ਦਿੱਤੀ ਹੈ ਜੀ?
किसी ने कॉल दी ता ही कट होया किने किने कॉल दी है पोलिटिकल लीडरशिप जी उ बैठी हुई है उन्होंने कॉल दी आई डोंट से दैट कट होया गुरु ग्रंथ साहब की बेअदबी के नाते कट होया अमरिंदर के खिलाफ मैं तो पहले क्या ओपनिंग रिमार्क माई कह रहे हो सेंटीमेंट्स से कट होया इस करके होया है कि जो अमरिंदर सिंह ने कहा मैं इन्होंने बहुत ही महीने के अंदर देंगा उन्हें डेढ़ साल लगाता एक कमीशन बिठाता कमीशन का फ्रॉड किया अठ घंटे बहस फ्रॉड की उसके बाद एक सिट बनाती सिट का पता ही नहीं ना सिट से ना दफ्तर वो सेंटीमेंट जेड़े सिखा के हर्ट किए ने भी ये कोई इंसाफ देने वाला नहीं उन्होंने मद्देनजर रख के कट होया और ये कट मैं पहला क्या अमरिंदर सिंह के खिलाफ होया बादलों क्यों नहीं रेस्ट करता तू ये प्रेशर अमरिंदर सिंह ते है बिल्कुल हो गया इस तो वड्डा हुण की प्रेशर हो सकता जे हुण भी ये अमरिंदर सिंह इस गल ते नहीं आउंदा ते अमरिंदर सिंह ते बादल च कोई फर्क नहीं है ते लोग बिल्कुल सजा देणगे अमरिंदर सिंह नूं गुरतेज सिंह जी जी इउं लगदा पिया कि सियासत है ना जिहड़ी जी ओह आपदा रस्ता लभदी पई है एक पासे ते कह रहे हैं कि सेंटीमेंट्स दे नां ते कट होया एक पासे इन्होंने यह भी गल कही है कि कॉल किन्ने दित्ते सवाल बड़ा महत्वपूर्ण है सेंटीमेंट्स नूं सियासत वर्त के तां नहीं सिट दूगी देखो सवाल बड़ा औखा जिहड़े सियासी लोग हुंदे आ ओह सेंटीमेंट दे उत्ते ही बेस करदे आ हर एक चीज संसार दे विच सेंटीमेंट दे उत्ते ही बेस्ड है ये रीज़न दे नाल ते इस तरह दे नाल तां कोई कुछ भी नहीं हुंदा लेकिन गल इह है कि ये जिहड़े सारे लोग आए सन एक होर निराश हन गए सारी जिहड़ी पोलिटिकल सिचुएशन है स्टेट दे विच इन्हां नूं पता है कि सानूं न्याय नहीं मिलेगा इन्हां नूं पता है कि सानूं इन्ने सालों तो कदे न्याय नहीं मिलिया हुण उन्हां कोले अल्टरनेटिव की है उत्थों तुसीं फड़ के बेदोशे बंदे नौजवान उन्हां नूं टॉर्चर करके तुसीं मनाउण दी कोशिश कीती तुसीं जिहड़ा कुकर्म किसी होर ने किया सीगा सिखां दे गल पाउण दी कोशिश कीती इह साडी लीडरशिप ने कीती ਇਹ ਲੀਡਰਸ਼ਿਪ ਦੁਬਾਰੇ ਰਿਵਾਈਵ ਨਹੀਂ ਹੋ ਸਕਦੀ ਤਾਂ ਉਹ ਲੋਕ ਕੀ ਕਰਨਗੇ ਕਿ ਉਹ ਨਿਆਂ ਲੈਣ ਵਾਸਤੇ ਇਹ ਲੀਡਰਸ਼ਿਪ ਨੂੰ ਆਪਣੇ ਹੱਥਾਂ ਦੇ ਵਿੱਚ ਲੈਣਗੇ ਔਰ ਆਪਣੇ ਬੰਦੇ ਖੜੇ ਕਰਨਗੇ ਔਰ ਕਿਸ ਤਰੀਕੇ ਨਾਲ ਕਰਨਗੇ ਕਿਸ ਤਰ੍ਹਾਂ ਨਾਲ ਇਹ ਸਿਚੁਏਸ਼ਨ ਪੈਦਾ ਹੋਏਗਾ ਮੈਨੂੰ ਅਜੇ ਤੱਕ ਨਹੀਂ ਪਤਾ ਕਈ ਸਾਰੀ ਤੁਹਾਨੂੰ ਪਤਾ ਹੋਊਗੀ ਸਿਮਰਨ ਸਿੰਘ ਮਾਨ ਉੱਥੇ ਮੰਚ ਤੇ ਖੜ ਕੇ ਆਜ਼ਾਦੀ ਦੀ ਮੰਗ ਕਰਦੇ ਆ ਉਸ ਬਾਰੇ ਪਤਾ ਤੁਹਾਨੂੰ ਸਿਮਰਨਜੀਤ ਸਿੰਘ ਮਾਨ ਦੇ ਬਾਰੇ ਮੈਨੂੰ ਮੈਂ ਬਹੁਤ ਕੁਝ ਜਾਣਦਾ ਉਹ ਸਿਰਫ ਡਿਸਰਪਟ ਕਰਨ ਵਾਸਤੇ ਜਾਂਦਾ ਜਿੱਥੇ ਵੀ ਜਾਂਦਾ ਉਸਨੇ ਕਦੇ ਕਿਸੇ ਨੂੰ ਇਕੱਠਿਆਂ ਨਹੀਂ ਹੋਣ ਦਿੱਤਾ ਔਰ ਸਾਰੀ ਕੌਮ ਨੂੰ ਖੇਰੂੰ ਖੇਰੂੰ ਕਰਕੇ ਰੱਖਿਆ ਹੋਇਆ ਇਹ ਹੁਣ ਮਾਨ ਦੇ ਵੱਸ ਦੇ ਵਿੱਚ ਨਹੀਂ ਕਿਸੇ ਦੇ ਵੱਸ ਦੇ ਵਿੱਚ ਨਹੀਂ ਇਹ ਗੱਲ ਸਾਰਿਆਂ ਤੋਂ ਅਗਾਂਹ ਵੱਧ ਚੁੱਕੀ ਹੈ ਸਾਰੀ ਲੀਡਰਸ਼ਿਪ ਰੱਦ ਹੋ ਚੁੱਕੀ ਹੈ ਹੁਣ ਨਵੀਂ ਲੀਡਰਸ਼ਿਪ ਪੈਦਾ ਹੋਏਗੀ ਔਰ ਨਵੀਂ ਲੀਡਰਸ਼ਿਪ ਇਹਨਾਂ ਲੋਕਾਂ ਦੇ ਵਿੱਚੋਂ ਪੈਦਾ ਹੋਏਗੀ ਜਿਹੜੇ ਉੱਥੇ ਜਾ ਕੇ ਡਟੇ ਲੋ ਗੁਰਤੇਜ ਸਿੰਘ ਜੀ ਵਾਰ ਵਾਰ ਕਹਿ ਰਹੇ ਨਵੀਂ ਲੀਡਰਸ਼ਿਪ ਪੈਦਾ ਹੋਵੇਗੀ ਲੀਡਰ ਤਾਂ ਉਹੀ ਪੁਰਾਣੇ ਮੈਨੂੰ ਸਾਰੇ ਚਿਹਰੇ ਦੇਖੇ ਉੱਥੇ ਉਹਨਾਂ ਚਿਹਰਿਆਂ ਦੇ ਵਿੱਚ ਕਿਹੜੀ ਨਵੀਂ ਲੀਡਰਸ਼ਿਪ ਹੈ ਜਿਹੜੀ ਤੁਹਾਨੂੰ ਲੱਗਦੀ ਹੈ ਕਿ ਪੰਥਕ ਸਿਧਾਂਤਾਂ ਨੂੰ ਫੁਲਫਿਲ ਕਰਦੀ ਹੈ ਅਤੇ ਉਹ ਕੌਮ ਨੂੰ ਸਾਂਭ ਸਕਦੀ ਹੈ ਦੇਖੋ ਜਦੋਂ ਇਹ ਐਗਜ਼ੌਸਟ ਹੋ ਜਾਣਗੇ ਜਿਹੜੇ ਤੁਹਾਨੂੰ ਚਿਹਰੇ ਦਿਖ ਰਹੇ ਆ ਉਸ ਤੋਂ ਬਾਅਦ ਇੱਕ ਨਵੀਂ ਰੇ ਆਫ ਹੋਪ ਆਏਗੀ ਔਰ ਜਿਹੜੀ ਨਵੀਂ ਰੇ ਆਫ ਹੋਪ ਆ ਉਹ ਸਿੱਖਾਂ ਦੀਆਂ ਐਸਪੀਰੇਸ਼ਨਸ ਨੂੰ ਫੁਲਫਿਲ ਕਰੇਗੀ ਇਹ ਸਾਡੀ ਉਮੀਦ ਆ ਇਹ ਸਾਡੀ ਗੁਰੂ ਅੱਗੇ ਅਰਦਾਸ ਆ ਕਿ ਸੱਚੇ ਪਾਤਸ਼ਾਹ ਸਾਨੂੰ ਬਲ ਬਖਸ਼ ਇਹੀ ਅਸੀਂ ਅਰਦਾਸ ਕਰਦੇ ਹਾਂ ਕਿ ਸਾਡੇ ਇਸ ਇਹੀ ਲੌਜਿਕ ਇਸੇ ਇਕੱਠ ਦਾ ਇਹੀ ਲੌਜੀਕਲ ਕੰਕਲੂਜਨ ਆ ਤੋ ਇਸ ਕਰਕੇ ਅਸੀਂ ਉਮੀਦ ਕਰਦੇ ਹਾਂ ਗੁਰੂ ਤੋਂ ਹੀ ਉਮੀਦ ਕਰਦੇ ਹਾਂ ਜਿਸ ਦੀ ਬੇਅਦਬੀ ਹੋਈ ਆ ਵੀ ਤੂੰ ਹੀ ਸਾਨੂੰ ਸਮੱਤ ਬਖਸ਼ ਸਾਡੀ ਜਿਹੜੀ ਇਸ ਲੀਡਰਸ਼ਿਪ ਆ ਉਸ ਨੂੰ ਸਮੱਤ ਬਖਸ਼ ਜਿਹੜੇ ਉੱਥੇ ਬੈਠੇ ਇਸ ਕਿਸਮ ਦੇ ਗਲਤ ਨਾਰੇ ਲਾ ਰਹੇ ਆ ਉਹਨਾਂ ਨੂੰ ਮਤ ਦੇ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਤਾਂ ਕਿ ਸਾਡਾ ਇਹ ਸਾਰਾ ਇਕੱਠ ਖਿਰੂ ਖਿਰੂ ਨਾ ਹੋ ਜਾਵੇ ਜਿਹਦਾ ਖਤਰਾ ਵੀ ਨਜ਼ਰ ਆ ਰਿਹਾ ਤੋ ਉਹ ਇਕੱਠ ਇਕੱਠਾ ਰਹੇ ਔਰ ਗੁਰੂ ਦੇ ਸਿਧਾਂਤ ਦੇ ਉੱਤੇ ਸੇਧ ਮਿਲ ਜੇ ਸਾਰੇ ਪੰਥ ਨੂੰ ਔਰ ਉਸ ਦੇ ਵਿੱਚੋਂ ਰਾਹਤ ਮਿਲੇਗੀ ਗੁਰੂ ਦੀ ਬੇਅਦਬੀ ਦਾ ਜਿਹੜਾ ਬਦਲਾ ਉਹ ਵੀ ਸਾਨੂੰ ਉਸ ਦੇ ਵਿੱਚੋਂ ਹੀ ਮਿਲੇਗਾ 7 ਅਕਤੂਬਰ ਨੂੰ ਪਾਸੇ ਕਰ ਦਈਏ ਉਸ ਤੋਂ ਪਹਿਲਾਂ ਇੰਨੇ ਦਿਨਾਂ ਤੋਂ ਉਹ ਮੋਰਚਾ ਲੱਗਿਆ ਹੋਇਆ ਅੱਗੇ ਵੀ ਉਹ ਮੋਰਚਾ ਜਾਰੀ ਰਹੇਗਾ ਜੋ ਫਿਲਹਾਲ ਸਥਿਤੀ ਨਜ਼ਰ ਆ ਰਹੀ ਹੈ ਡਟੇ ਲੋ ਉਸ ਮੋਰਚੇ ਵਾਲੇ 7 ਅਕਤੂਬਰ ਦੀ ਤਰੀਕ ਨੂੰ ਛੱਡ ਕੇ ਇਸ ਮੋਰਚੇ 'ਤੇ ਕਿੰਤੂ ਕੀਤਾ ਜਾ ਸਕਦਾ ਕਿ ਨਹੀਂ ਦੇਖੋ ਮੈਂ ਇੱਕ ਗੱਲ ਗੁਰਤੇਜ ਸਿੰਘ ਅਨਫਾਰਚੂਨੇਟਲੀ ਅੱਜ ਨਾ ਹੁੰਦਾ ਚੰਗੀ ਗੱਲ ਸੀ ਮੈਂ ਇਹ ਗੱਲ ਕਹਿੰਦਾ ਵੀ ਉਸ ਜਿਹੜੀ ਲੀਡਰਸ਼ਿਪ ਸੋ ਕਾਲਡ ਜਿਹੜੀ ਸਟੇਜ 'ਤੇ ਬੈਠੀ ਆ ਗੁਰਤੇਜ ਸਿੰਘ ਉਸ ਦੇ ਵਿੱਚ ਇਨਵੋਲਵ ਹੋਣਾ ਚਾਹੀਦਾ ਸੀ ਗੁਰਤੇਜ ਸਿੰਘ ਦੇ ਕੋਲ ਐਕਸਪੀਰੀਅੰਸ ਆ ਕਿਸ ਤਰੀਕੇ ਦੇ ਨਾਲ ਪਹਿਲਾਂ ਡਿਸਰਪਸ਼ਨਸ ਹੋਈਆਂ
ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਯੂਨਿਟੀ ਹੁੰਦੀ ਸੀ। ਹੁਣ ਮੈਂ ਮੂੰਹ 'ਤੇ ਤਾਰੀਫ ਕਰਦਾ, ਮੈਨੂੰ ਵੀ ਨਹੀਂ ਚੰਗਾ ਲੱਗਦਾ, ਇਹਨਾਂ ਨੂੰ ਵੀ ਨਹੀਂ ਚੰਗਾ ਲੱਗੇ, ਹੋਰ ਕਿਸੇ ਨੂੰ ਜਿਹੜੇ ਸੁਣਨ ਵਾਲੇ ਆ ਉਹਨਾਂ ਨੂੰ ਵੀ ਨਹੀਂ ਚੰਗਾ ਲੱਗੇਗਾ। ਇਸ ਬੰਦੇ ਦੇ ਐਕਸਪੀਰੀਅੰਸ ਤੋਂ ਕੌਮ ਨੂੰ 100% ਫਾਇਦਾ ਹੋਣਾ ਚਾਹੀਦਾ। ਗੁਰਤੇਜ ਸਿੰਘ ਜੀ ਕਹਿੰਦੇ ਡਾਕਟਰ ਲੈਣ ਉੱਥੇ ਭਈ ਨਹੀਂ ਨਹੀਂ ਮੇਰੀ, ਮੈਂ ਤਾਂ ਚਲੋ ਮੇਰਾ ਇੰਨਾ ਐਕਸਪੀਰੀਅੰਸ ਨਹੀਂ ਹੈ, ਮੇਰਾ ਅਕੈਡਮਿਕ ਕਿਸਮ ਦਾ ਅੰਡਰਸਟੈਂਡਿੰਗ ਆ। ਮੈਂ ਕਿਉਂਕਿ ਉਸ ਵੇਲੇ ਜੌਬ ਕਰਦਾ, ਮੈਂ ਤਾਂ 2003 'ਚ ਰਿਟਾਇਰ ਹੋਇਆ। ਤੁਹਾਡਾ ਤਾਂ ਇਲਾਕਾ ਆ, ਮੇਰਾ ਇਲਾਕਾ ਡੈਫੀਨੇਟਲੀ, ਮੇਰਾ ਇਲਾਕਾ, ਮੇਰੀ ਆਪਣੀ ਆਊਟਲੁੱਕ ਆ, ਇਹਨਾਂ ਦੀ ਆਪਣੀ ਆਊਟਲੁੱਕ। ਢਿੱਲੋਂ ਸਾਹਿਬ ਤੁਹਾਡੀ ਵੀ ਸਲਾਹ ਲੈਣੀ ਹੈ। ਚਲੋ ਮਿਹਰਬਾਨੀ, ਜਾਣਾ ਅਸੀਂ ਚੱਕ ਕੇ। ਹਾਂ ਇਹਨਾਂ ਨੂੰ ਤਾਂ ਤੁਸੀਂ ਚੱਕ ਕੇ ਲੈ ਜਾਓ, ਡੱਬੀ 'ਚ ਬੰਦ ਕਰ ਲਓ, ਆਉਣ ਹੀ ਨਾ। ਇੱਕ ਆਖਰੀ ਅਸੀਂ ਕਮੈਂਟ ਮੈਨੂੰ ਤੁਹਾਡਾ ਚਾਹੀਦਾ, ਅਮ੍ਰਿੰਦਰ ਸਿੰਘ ਜੀ, ਕੁਛ ਨਿਕਲੇਗਾ? ਕੁਛ ਨਹੀਂ ਨਿਕਲੇਗਾ। ਦੁਬਾਰਾ ਰਿਪੀਟ ਕਰੋ, ਮੈਂ ਸੁਣਿਆ ਨਹੀਂ। ਬੜਾ ਇੱਕ ਸਿੱਖ ਹੋਣ ਦੇ ਨਾਤੇ ਨਿਰਾਸ਼ਾ ਹੋ ਰਹੀ ਹੈ, ਕਿਉਂਕਿ ਰੈਜ਼ੋਲੂਸ਼ਨ ਉੱਥੇ ਆਉਣਾ ਚਾਹੀਦਾ ਸੀਗਾ। ਡਾਕਟਰ ਕਹਿ ਰਹੇ ਕੋਈ ਸਟੇਟਮੈਂਟ ਹੋਣੀ ਚਾਹੀਦੀ ਸੀ। ਵੈਰੀ ਗੁੱਡ, ਵੈਰੀ ਗੁੱਡ। ਦੇਖੋ ਨਿਰਾਸ਼ਾ ਤਾਂ ਹੋਏਗੀ, ਬਾਦਲ ਸਾਹਿਬ ਨੂੰ ਬੜੀ ਨਿਰਾਸ਼ਾ ਹੈ, ਬਾਦਲ ਨੂੰ ਨਿਰਾਸ਼ਾ ਹੈ, ਭੁੰਦੜ ਨੂੰ ਨਿਰਾਸ਼ਾ ਹੈ। ਨਿਰਾਸ਼ਾ ਵਾਲਿਆਂ ਨੂੰ ਤਾਂ ਨਿਰਾਸ਼ਾ ਹੋਣੀ ਹੋਣੀ ਹੈ, ਕਿਉਂਕਿ ਸਾਨੂੰ ਤਾਂ ਰੇ ਆਫ ਹੋਪ ਨਜ਼ਰ ਆ ਰਹੀ ਹੈ ਕਿ ਅਸੀਂ ਰੇ ਆਫ ਹੋਪ ਲੈ ਰਹੀ ਹੈ ਕਿ ਜਿਹੜੇ ਮਹੰਤ ਪਿਛਲੇ 50 ਸਾਲਾਂ ਤੋਂ ਜਿਨ੍ਹਾਂ ਨੇ ਸਾਡਾ ਛੱਡਿਆ ਹੀ ਕੱਖ ਨਹੀਂ, ਮੈਂ ਉਹ ਦੁਬਾਰਾ ਰਿਪੀਟ ਹੀ ਨਹੀਂ ਕਰਨਾ ਚਾਹੁੰਦਾ। ਹਜ਼ਾਰਾਂ ਸਾਡੇ ਬੱਚੇ ਦਵਾਈਆਂ ਦੇ ਕੇ ਮਾਰਤੇ, ਹਜ਼ਾਰਾਂ ਇਨਕਾਊਂਟਰ ਕੀਤੇ, ਸਿੱਖ ਹੀ ਕਿਉਂ ਇਨਕਾਊਂਟਰ ਹੋਏ ਮੈਨੂੰ ਦੱਸੋ। ਤੁਸੀਂ ਮੈਨੂੰ ਇਹ ਦੱਸੋ KPG ਕਿ 1978 'ਚ ਵੀ ਸਿੱਖ ਮਰੇ, ਗੁਰਦਾਸਪੁਰ ਵੀ ਸਿੱਖ ਮਰੇ, ਅਸ਼ੂਤੋਸ਼ ਵੀ ਸਿੱਖ ਮਰੇ, ਆਪਣਾ ਇੱਧਰ ਵੀ ਆਪਣਾ ਬੰਗੇ ਕੋਲ ਉੱਥੇ ਵੀ ਸਿੱਖ ਮਰੇ, ਔਰ ਸਿੱਖ ਮਰੇ ਔਰ ਅਕਾਲੀ ਸਰਕਾਰ 'ਚ ਹੀ ਮਰੇ, ਔਰ ਕਿਸੇ 'ਤੇ ਕੋਈ ਐਕਸ਼ਨ ਨਹੀਂ ਹੋਇਆ। ਇਹਦਾ ਮਤਲਬ ਕੀ ਹੈ? ਅਸ਼ੂਤੋਸ਼ ਦੀ ਸਰਕਾਰ ਸੀ ਉਹ, ਜਾਂ ਸੱਚੇ ਸੌਦੇ ਵਾਲੇ ਦੀ ਸਰਕਾਰ ਸੀ? ਅੱਜ ਸਾਨੂੰ ਪਤਾ ਲੱਗ ਗਿਆ ਸਰਕਾਰ ਹੀ ਸੱਚੇ ਸੌਦੇ ਦੀ ਹੈ। ਇਹ ਇਨਸਾ ਉਹ ਠੀਕ ਹੀ ਕਹਿ ਰਿਹਾ ਜਿਹੜਾ ਉਹ ਕਹਿ ਰਿਹਾ ਆਪਣਾ ਕਾਂਗਰਸ ਦਾ ਪ੍ਰਧਾਨ, ਇਹ ਤਾਂ ਹੈ ਹੀ ਇਨਸਾ ਦੇ ਬੰਦੇ। 5-5 ਕਰੋੜ 100-100 ਕਰੋੜ ਲੈ ਕੇ ਉਹਦੇ ਨਾਲ ਸੌਦਾ ਕਰਦੇ ਨੇ, ਅਕਾਲ ਤਖ਼ਤ ਨੂੰ ਵੀ ਰੇਟ ਦਿੰਦੇ ਨੇ, ਉੱਥੇ ਵੀ ਸੌਦੇ ਕਰਦੇ ਨੇ, ਔਰ ਸ਼੍ਰੋਮਣੀ ਕਮੇਟੀ ਵੀ ਰੇਟ ਦੀ ਲੌਂਗੋਵਾਲ ਨੂੰ ਬਣਾ ਕੇ ਉਹਦਾ ਚੇਲਾ ਹੀ ਇਹਨਾਂ ਨੇ, ਇਹਨਾਂ ਨੇ ਛੱਡਿਆ ਹੀ ਕੱਖ ਨਹੀਂ। ਔਰ ਹੁਣ ਇਹਨਾਂ ਦੀ ਨਿਰਾਸ਼ਾ ਬੜੀ ਹੈ ਕਿ ਇੱਥੋਂ ਨਿਕਲ ਹੀ ਨਹੀਂ ਸਕਦਾ ਜੀ ਕੁਛ, ਇੱਥੋਂ ਕੁਛ ਨਿਕਲ ਹੀ ਨਹੀਂ ਸਕਦਾ, ਕਿਉਂ ਨਹੀਂ ਨਿਕਲੇਗਾ? ਗੁਰਤੇਜ ਸਿੰਘ ਜੀ, ਤੁਸੀਂ ਵਾਰ ਵਾਰ ਇੱਕ ਗੱਲ ਕਹੀ ਸੀ, ਮੈਂ ਤੁਹਾਡੇ ਉਸੇ ਬਿੰਦੂ ਤੋਂ ਆ ਰਿਹਾ, ਲਾਸਟ ਕਮੈਂਟ ਮੈਨੂੰ ਤੁਹਾਡਾ ਚਾਹੀਦੀ ਹੈ। ਤੁਸੀਂ ਕਹਿੰਦੇ ਇੱਕ ਲੀਡਰਸ਼ਿਪ ਇੱਥੋਂ ਨਿਕਲਣੀ ਚਾਹੀਦੀ ਹੈ, ਡਾਕਟਰ ਢਿੱਲੋਂ ਤੁਹਾਡਾ ਨਾਮ ਸੁਜੈਸਟ ਕਰਦੇ ਪਏ ਆ। ਗੁਰਤੇਜ ਸਿੰਘ ਜਾਂ ਗੁਰਤੇਜ ਸਿੰਘ ਨੂੰ ਲੱਗਦਾ ਕਿ ਕੋਈ ਲੀਡਰ ਉੱਥੋਂ ਉੱਥੇ ਨਹੀਂ ਬੈਠਾ ਹੋਇਆ ਸੀਗਾ, ਮੇਰੇ ਵਰਗਾ ਬਾਹਰ ਬੈਠਾ ਹੋਇਆ ਅਤੇ ਮੈਂ ਜਾ ਕੇ ਲੀਡਰ ਬਣ ਜਾਵਾਂ? ਨਹੀਂ, ਦੇਖੋ ਲੀਡਰ ਕੌਣ ਨਿਕਲੇਗਾ, ਕਿ ਮੇਰੇ ਖਿਆਲ ਦੇ ਵਿੱਚ ਕਲੈਕਟਿਵ ਲੀਡਰਸ਼ਿਪ ਹੋਏਗੀ। ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਇੱਕ ਆਦਮੀ ਲੀਡਰ ਬਣ ਕੇ ਉੱਭਰ ਆਵੇ, ਕਲੈਕਟਿਵ ਲੀਡਰਸ਼ਿਪ ਹੋਏਗੀ ਇੰਟਰਮ ਪੀਰੀਅਡ ਦੇ ਵਾਸਤੇ। ਉਹ ਦੁਬਾਰੇ ਅਕਾਲੀ ਦਲ ਨੂੰ ਰੀਕੰਸਟਰਕਟ ਕਰੇਗੀ। ਸਾਰੀਆਂ ਸੰਸਥਾਵਾਂ ਸਾਡੀਆਂ ਅੱਜ ਖਤਮ ਹਨ, ਸਾਰੀਆਂ ਨੂੰ ਤਹਿਸ ਨਹਿਸ ਕੀਤਾ ਜਾ ਚੁੱਕਿਆ, ਉਹਨਾਂ ਨੂੰ ਦੁਬਾਰੇ ਰਿਵਾਈਵ ਕਰੇਗੀ। ਜੇ ਸਿੱਖ ਕੌਮ ਨੇ ਜਿਉਣਾ, ਜੇ ਸਿੱਖ ਕੌਮ ਨੇ ਇਨਸਾਫ ਲੈਣਾ, ਤਾਂ ਉਹਨਾਂ ਨੂੰ ਆਪਣੇ ਆਪ ਖੜ੍ਹਾ ਹੋਣਾ ਪਏਗਾ। ਜੇ ਕੋਈ ਉਸ ਦੇ ਵਿੱਚ ਸਾਰਿਆਂ ਦਾ ਹਿੱਸਾ ਹੋਏਗਾ, ਡਾਕਟਰ ਸਾਹਿਬ ਦਾ ਵੀ ਸਾਰਿਆਂ ਦਾ ਹਿੱਸਾ ਹੋਏਗਾ, ਅਸੀਂ ਲੋਕ ਕੋਸ਼ਿਸ਼ ਕਰਾਂਗੇ ਕਿ ਇਸ ਤਰ੍ਹਾਂ ਦਾ ਮਾਹੌਲ ਬਣੇ ਕਿ ਜੋ ਗੁਰੂ ਦੇ ਰਾਹ 'ਤੇ ਚੱਲਣ ਵਾਲੇ ਲੋਕ ਹਨ, ਇਹਨਾਂ ਨੂੰ, ਪੰਜਾਬ ਨੂੰ ਇੱਕ ਵਾਰੀ ਐਸਾ ਮਾਹੌਲ ਦਿਖਾਉਣ ਕਿ ਜਿਸ ਤਰ੍ਹਾਂ ਸਤਯੁਗ ਦੁਬਾਰੇ ਵਰਤ ਰਿਹਾ, ਜਿਸ ਤਰ੍ਹਾਂ ਬੰਦਾ ਬਹਾਦਰ ਨੇ ਲਿਆ ਕੇ ਕੀਤਾ ਸੀ। ਔਰ ਇਹ ਇਸ ਤਰ੍ਹਾਂ ਹੋਣਾ ਚਾਹੀਦਾ, ਕਿਉਂਕਿ ਇਹਨਾਂ ਲੋਕਾਂ ਉੱਤੇ ਬੜਾ ਤਸ਼ੱਦਦ, ਬੜਾ ਜ਼ੁਲਮ ਹੋਇਆ। ਇਹਨਾਂ ਇਹ ਲੋਕ ਡਿਜ਼ਰਵ ਕਰਦੇ ਹਨ ਕਿ ਇਹ ਹੁਣ ਕੁਛ ਸ਼ਾਂਤੀ ਔਰ ਚੈਨ ਦੇ 15-20 ਸਾਲ ਖੁਸ਼ਹਾਲੀ ਦੇ ਬਿਤਾ ਸਕਣ ਘੱਟੋ ਘੱਟ। ਠੀਕ ਹੈ ਡਾਕਟਰ, ਲੋ ਤੁਸੀਂ ਜਿੰਨੇ ਵਾਰ ਵੀ ਇਸ ਚਰਚੇ ਵਿੱਚ ਆਏ ਹੋ, ਜਦੋਂ ਬਰਗਾੜੀ ਦਾ ਜ਼ਿਕਰ ਹੁੰਦਾ ਹੈ, ਬੈਂਕ ਦਾ ਜ਼ਿਕਰ ਵੱਜਦੀ ਹੈ ਤੇ 307 ਦਾ ਕੇਸ ਰਜਿਸਟਰ ਹੁੰਦਾ ਹੈ। ਸਾਡੇ ਬੱਚੇ ਸ਼ਹੀਦ ਹੁੰਦੇ ਨੇ ਤੇ ਕਹਿੰਦੇ ਅਣਪਛਾਤੇ ਨੇ। ਠੀਕ ਹੈ, ਇੱਕ ਮਿੰਟ ਡਾਕਟਰ ਲੋ, ਤੁਸੀਂ ਜਿੰਨੇ ਵਾਰ ਵੀ ਇਸ ਡਿਬੇਟ ਦੇ ਵਿੱਚ ਆਉਂਦੇ ਹੋ, ਤੁਸੀਂ ਹਮੇਸ਼ਾ ਕਹਿੰਦੇ ਹੋ ਕਿ ਮੈਨੂੰ ਡਰ ਲੱਗਦਾ ਪਿਆ ਪੰਜਾਬ ਦੇ ਵਿੱਚ ਅਸ਼ਾਂਤੀ ਨਾ ਹੋ ਜਾਵੇ। ਡਾਕਟਰ ਲੋ, ਤੁਸੀਂ ਹਿਸਟਰੀ ਦੇ ਸਟੂਡੈਂਟ ਹੋ, ਹਿਸਟੋਰੀਅਨ ਹੋ, ਮੇਰਾ ਸਵਾਲ ਇਹ ਹੈਗਾ ਕਿ ਅਲਟੀਮੇਟਮ ਦੀ ਹਿਸਟਰੀ ਕੀ ਕਹਿੰਦੀ ਹੈ? ਜਦੋਂ ਅਲਟੀਮੇਟਮ ਦਿੱਤਾ ਜਾਂਦਾ, ਉਸ ਹਿਸਟਰੀ ਵਿੱਚੋਂ ਕੀ ਨਿਕਲ ਕੇ ਆਉਂਦਾ? ਲਾਸਟ ਕਮੈਂਟ ਮੈਂ ਤੁਹਾਡਾ। ਦੇਖੋ, ਅਲਟੀਮੇਟਮ ਦੇ ਵਿੱਚੋਂ ਕਲੈਸ਼ ਤੇ ਕਨਫਲਿਕਟ ਨਿਕਲੇਗਾ, ਕਿਉਂਕਿ ਜਿਹੜਾ ਅਲਟੀਮੇਟਮ ਦਿੱਤਾ ਇਹਨਾਂ ਨੇ, ਉਸ ਨੇ ਫੁਲਫਿਲ ਨਹੀਂ ਹੋਣਾ। ਉਸ ਜਿਹੜੀ ਉੱਥੇ ਰੈਲੀ ਹੋਈ ਆ ਲੰਬੀ ਦੇ ਵਿੱਚ, ਉਸ ਨੇ ਕਲੀਅਰ, ਕ੍ਰਿਸਟਲ ਕਲੀਅਰ ਕਰਤੀ ਆਪਣੀ ਸਟੇਟਮੈਂਟ ਦੇ ਵਿੱਚ ਅਮਰਿੰਦਰ ਸਿੰਘ ਨੇ, ਵੀ ਮੈਂ ਸਿੱਟ ਦੀ ਜਿਹੜੀ ਫਾਈਂਡਿੰਗ ਆ ਉਸ ਤੋਂ ਬਾਅਦ ਕੋਈ ਐਕਸ਼ਨ ਲਊਂਗਾ।
उस तो पहला मैं कोई एक्शन नहीं लेना। जिमें कैप्टन साहब ने कहा भी सिट नूं तां हले दफ्तर ही नहीं मिलिया, तो जिहड़े आ इन्हां ने 14 या 15 दिनों का अल्टीमेटम दिता वो तां आ गया। तो इस करके अल्टीमेटम की पॉलिटिक्स दे मैं हक विच नहीं हाँ। तुसी अपना इस किस्म की सिचुएशन करो कि पोलीटिकल पावर थोड़े हाथ विच आ जाए, तुसी डिसीजन करन दे केपेबल होवो, उस गल दे नाल समाधान निकलेगा पंजाब दा। डिसीजन मेकर जिहड़ा होवेगा उही फैसला कर सकेगा, उही इंसाफ दवा सकेगा। हाँ, थोड़े कोल पोलीटिकल पावर होवे, वाई डू यू शन पोलीटिकल पावर? ਤੁਸੀਂ ਕਿਉਂ ਡਰਦੇ ਹੋ ਪੋਲੀਟੀਕਲ ਪਾਵਰ ਤੋਂ? ਮੈਂ ਕਹਿੰਦਾ ਅੱਜ ਸਿੱਖਾਂ ਨੂੰ ਮੈਨੂੰ ਬੜਾ ਦੁੱਖ ਹੁੰਦਾ, ਤਕਲੀਫ ਹੁੰਦੀ ਹੈ। ਪੋਲੀਟੀਕਲ ਪਾਵਰ ਕੈਪਚਰ ਕਰਨ ਤੋਂ ਡਰਦੇ ਹੋ, ਗੁਰੇਜ਼ ਕਰਦੇ ਹੋ, ਪਹਿਲਾਂ ਬਾਈਕਾਟ ਕਰਦੇ ਹੋ, ਫਿਰ ਇਸ ਕਿਸਮ ਦੀਆਂ, ਫਿਰ ਤੁਸੀਂ ਮਰਦੇ ਹੋ ਕਿੰਨੀ ਵੱਡੀ ਤਾਦਾਦ ਦੇ ਵਿੱਚ। ਤੋ ਇਹ ਸਾਰਾ ਜਿਹੜੀਆਂ ਚੀਜ਼ਾਂ ਹੈਗੀਆਂ, ਪੋਲੀਟੀਕਲ ਪਾਵਰ ਇੱਕ ਬਹੁਤ ਖੂਬਸੂਰਤ ਚੀਜ਼ ਆ। ਗੁਰੂ ਦਾ ਆਦੇਸ਼ ਆ ਪੋਲੀਟੀਕਲ ਪਾਵਰ ਲਓ, ਇਕੁਐਲਿਟੀ ਤੋਂ ਬਾਅਦ ਤੁਸੀਂ ਅੱਗੇ ਕੈਪਚਰ ਕਰੋ ਸੋਵਰੇਨਿਟੀ। ਸੋਵਰੇਨਿਟੀ ਕੈਪਚਰ ਕਰਕੇ ਕਿਸੇ ਨੂੰ ਅਲਟੀਮੇਟ ਦੇਣ ਦੀ ਲੋੜ ਨਹੀਂ, ਤੁਹਾਨੂੰ ਡਿਸੀਜਨ ਲੈਣ ਦੀ ਲੋੜ ਆ। ਤੁਸੀਂ ਆਪ ਫੈਸਲੇ ਕਰੋ, ਤੁਸੀਂ ਆਪ ਡਿਸੀਜਨ ਲਓ, ਤੁਸੀਂ ਆਪ ਜਿਹਨੂੰ ਅੰਦਰ ਕਰਨਾ ਉਹਨੂੰ ਅੰਦਰ ਕਰੋ, ਤੁਸੀਂ ਆਪ ਜਿਹਨੂੰ ਰਿਲੀਫ ਦੇਣਾ ਤੁਸੀਂ ਦਿਓ। ਇਹਦਾ ਮਤਲਬ ਹੁਣ ਦੀਆਂ ਸਰਕਾਰਾਂ ਤੋਂ ਜਾਂ ਇਸ ਤੋਂ ਪਹਿਲਾਂ ਦੀ ਸਰਕਾਰਾਂ ਤੋਂ ਡਾਕਟਰ ਢਿੱਲੋਂ ਨੂੰ ਕੋਈ ਆਸ ਨਹੀਂ ਜਾਪਦੀ? ਨਹੀਂ ਜਾਪਦੀ। ਚਲੋ, ਬਹੁਤ ਧੰਨਵਾਦ ਡਾਕਟਰ ਢਿੱਲੋਂ ਤੁਹਾਡਾ, ਗੁਰਤੇਜ ਸਿੰਘ ਜੀ ਤੁਹਾਡਾ, ਕੈਪਟਨ ਚੰਨਾ ਸਿੰਘ ਤੁਹਾਡਾ, ਅਮਰਿੰਦਰ ਸਿੰਘ ਜੀ ਤੁਹਾਡਾ, ਸਾਰੇ ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਇਸ ਚਰਚਾ ਤੋਂ ਬਾਅਦ ਅੱਗੇ ਮੇਰੇ ਕਹਿਣ ਲਈ ਕੁਝ ਨਹੀਂ ਬਾਕੀ ਰਹਿ ਜਾਂਦਾ। ਸਵਾਲ ਇੱਕੋ ਹੀ ਤੁਹਾਡੇ ਅੱਗੇ ਪਿਆ, ਬਰਗਾੜੀ ਤੋਂ ਅੱਗੇ ਕੀ ਨਿਕਲੇਗਾ ਤੁਹਾਡੇ ਸਾਹਮਣੇ ਹੋਵੇਗਾ। ਅਤੇ ਡਾਕਟਰ ਢਿੱਲੋਂ ਹਿਸਟੋਰੀਅਨ ਹੈ, ਇਹ ਕਹਿ ਰਿਹਾ ਅਲਟੀਮੇਟਮ ਦੀ ਹਿਸਟਰੀ ਇਹ ਕਹਿੰਦੀ ਹੈ ਕੁਝ ਨਹੀਂ ਨਿਕਲਦਾ। ਬਹੁਤ ਧੰਨਵਾਦ।